ਰਾਏ ਭੋਏ ਦੀ ਤਲਵੰਡੀ ਤੋਂ ਬਾਅਦ ਜੇ ਕਿਤੇ ਗੁਰੂ ਨਾਨਕ ਦੇਵ ਸਾਹਿਬ ਜ਼ਿਆਦਾ ਸਮਾਂ ਰਹੇ ਨੇ ਤੇ ਉਹ ਕਰਤਾਰਪੁਰ ਸਾਹਿਬ ਹੀ ਹੈ। ਸੁਲਤਾਨਪੁਰ ਲੋਧੀ 'ਚ ਮਹਾਰਾਜ 4 ਤੋਂ 5 ਸਾਲ ਰਹੇ, 34 ਤੋਂ 35 ਸਾਲ ਮਹਾਰਾਜ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ 'ਚ ਆਪ ਜੀ ਨੇ ਸਮਾਂ ਬਤੀਤ ਕੀਤਾ ਔਰ ਜੀਵਨ ਦੇ ਜਿਹੜੇ ਲਾਸਟ ਦੇ 18 ਸਾਲ ਨੇ ਉਹ ਕਰਤਾਰਪੁਰ ਸਾਹਿਬ ਦੇ ਵਿੱਚ ਵੇਈ ਨਦੀ ਦੇ ਕਿਨਾਰੇ 'ਤੇ ਜੋ ਵਸਿਆ ਹੋਇਆ, ਇੱਥੇ ਸਤਿਗੁਰੂ ਜੀ ਰਹੇ। ਜਦੋਂ ਗੁਰੂ ਨਾਨਕ ਦੇਵ ਸਾਹਿਬ ਨੇ ਕਰਤਾਰਪੁਰ ਸਾਹਿਬ ਵਸਾਇਆ ਸੀ, ਇੱਕ ਤਾਂ ਕਰਤਾਰ ਦੇ ਨਾਮ 'ਤੇ ਵਸਾਇਆ, ਹਾਲਾਂਕਿ ਜਿਨ੍ਹਾਂ ਵੱਲੋਂ ਇਹ ਜ਼ਮੀਨ ਭੇਟ ਕੀਤੀ ਗਈ ਜਾਂ ਕਰੋੜੀਏ ਚੌਧਰੀਏ ਵੱਲੋਂ ਵੀ ਇਹ ਕਿਹਾ ਗਿਆ, ਹੋਰ ਵੀ ਜਿਹੜੇ ਇਲਾਕੇ ਦੇ ਪਤਵੰਤੇ ਸੱਜਣ ਸਨ ਵੀ ਸਤਿਗੁਰੂ ਜੀ ਆਪਣੇ ਨਾਮ 'ਤੇ ਰੱਖੋ ਨਾਮ ਸ਼ਹਿਰ ਦਾ, ਨਾਨਕਪੁਰ ਰੱਖ ਲਓ, ਨਾਨਕਪੁਰਾ ਰੱਖ ਲਓ, ਨਾਨਕ ਸਾਹਿਬ ਰੱਖ ਲਓ। ਇਸ ਤਰ੍ਹਾਂ ਵੀ ਬਹੁਤ ਸਾਰੇ ਗੁਰਮੁਖ ਪਿਆਰਿਆਂ ਨੇ ਕਿਹਾ ਪਾਤਸ਼ਾਹ ਜੀ ਨੂੰ, ਪਰ ਸਤਿਗੁਰੂ ਜੀ ਕਹਿਣ ਲੱਗੇ ਨਹੀਂ, ਕਰਤਾਰਪੁਰ ਕਰਤਾਰ ਦਾ ਸ਼ਹਿਰ ਹੈ, ਕਰਤੇ ਦਾ ਸ਼ਹਿਰ ਹੈ, ਜਿੱਥੇ ਕਰਤਾਰ ਨੂੰ ਯਾਦ ਕੀਤਾ ਜਾਏਗਾ ਦਿਨ ਰਾਤ, ਜਿੱਥੇ ਕਰਤਾਰ ਦੀ ਗੱਲ ਹੋਏਗੀ, ਜਿੱਥੇ ਕਰਤਾਰ ਨੂੰ ਯਾਦ ਕਰਨ ਵਾਲੇ ਲੋਕ ਰਹਿਣਗੇ, ਉਹਦਾ ਨਾਮ ਵੀ ਕਰਤਾਰਪੁਰ ਹੀ ਹੋਏਗਾ। ਕਰਤਾਰਪੁਰ ਸਾਹਿਬ ਵਿੱਚ ਅੱਜ ਜਿਹੜੀ ਉੱਥੇ ਧਰਮਸ਼ਾਲਾ ਬਣੀ ਹੋਈ ਸੀ ਪਾਤਸ਼ਾਹ ਦੇ ਸਮੇਂ, ਕਿਉਂਕਿ ਗੁਰਦੁਆਰਾ ਜਿਹੜਾ ਲਫ਼ਜ਼ ਹੈ ਇਹ ਬਾਅਦ ਵਿੱਚ ਆਇਆ, ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਮੇਂ ਪਹਿਲਾਂ ਧਰਮਸ਼ਾਲ ਹੀ ਸ਼ਬਦ ਵਰਤਿਆ ਜਾਂਦਾ ਸੀ। ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਵਿਸੋਆ। ਔਰ ਵਿਦਵਾਨ ਕਹਿੰਦੇ ਨੇ, ਜਿਵੇਂ ਸੇਵਾ ਰਾਮ ਦੀਆਂ ਪਰਚੀਆਂ ਉਹਨਾਂ 'ਚ ਜ਼ਿਕਰ ਆਉਂਦਾ ਹੈ, ਹੋਰ ਵੀ ਬਹੁਤ ਸਾਰੇ ਗ੍ਰੰਥਾਂ 'ਚ, ਬਈ ਉਸ ਟਾਈਮ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਮੇਂ 20,000 ਦੀ ਵਸੋਂ ਕਰਤਾਰਪੁਰ ਸਾਹਿਬ ਵਿੱਚ ਹੋ ਗਈ ਸੀ। ਇੰਨੇ ਕੁ ਘਰ ਬਣ ਗਏ ਸਨ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਮੇਂ। ਅੱਜ ਉੱਥੇ ਕੀਰਤਨ ਹੋ ਰਿਹਾ ਹੈ ਧਰਮਸ਼ਾਲਾ ਦੇ ਅੰਦਰ, ਬਹੁਤ ਸਾਰੀ ਸੰਗਤ ਬਿਰਾਜਮਾਨ ਹੈ, ਗੁਰੂ ਨਾਨਕ ਦੇਵ ਸਾਹਿਬ ਵੀ ਬਿਰਾਜਮਾਨ ਨੇ, ਪਹਿਲੇ ਪਾਤਸ਼ਾਹ। ਸਤਿਗੁਰੂ ਜੀ ਨਾਲ ਸਿੰਘਾਸਣ ਤੋਂ ਉੱਠਦੇ ਨੇ, ਉਹਨਾਂ ਨੂੰ ਜਿਵੇਂ ਅੰਦਰੋਂ ਇੱਕ ਖਿੱਚ ਮਹਿਸੂਸ ਹੁੰਦੀ ਹੈ ਬਈ ਕੋਈ ਬਾਹਰ ਸੱਜਣ ਆਇਆ, ਮਿਲਣ ਵਾਸਤੇ ਆਇਆ, ਪਹਿਲੀ ਵਾਰ ਆਇਆ, ਦਰਸ਼ਨ ਕਰਨ ਵਾਸਤੇ ਆਇਆ, ਔਰ ਕੋਈ ਖਾਸ ਹੈ ਜਿਹਨੂੰ ਪਹਿਲੀ ਵਾਰ ਹੀ ਮਿਲਣਾ ਹੈ, ਇਸ ਕਰਕੇ ਉਹਨੂੰ ਅੱਗੋਂ ਜਾ ਕੇ ਲੈ ਕੇ ਆਈਏ। ਗੁਰੂ ਨਾਨਕ ਦੇਵ ਸਾਹਿਬ ਖੜੇ ਹੋਏ, ਬਾਹਰ ਨਿਕਲੇ ਜਿੱਥੇ ਦਰਬਾਰ ਸਜਿਆ ਹੋਇਆ ਸੀ, ਔਰ ਕਰਤਾਰਪੁਰ ਸਾਹਿਬ ਤੋਂ ਬਾਹਰ ਹੀ ਆ ਗਏ, ਅੱਗੇ ਖੜੇ ਹੋ ਗਏ। ਕੀ ਵੇਖਦੇ ਨੇ? ਘੋੜੀ ਦੇ ਉੱਤੇ ਇੱਕ ਸਵਾਰ ਗੁਰਮੁਖ ਪਿਆਰੇ ਆਏ ਨੇ, ਘੋੜੀ ਦੇ ਉੱਤੇ ਉਹ ਸਵਾਰ ਨੇ, ਪਹਿਲੀ ਵਾਰ ਆਏ ਨੇ ਕਰਤਾਰਪੁਰ ਸਾਹਿਬ, ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਮਿਲਣਾ ਚਾਹੁੰਦੇ ਨੇ, ਦਰਸ਼ਨ ਕਰਨਾ ਚਾਹੁੰਦੇ ਨੇ। ਗੁਰੂ ਨਾਨਕ ਦੇਵ ਸਾਹਿਬ ਅੱਗੋਂ ਪਹੁੰਚੇ ਤੇ ਉਸ ਘੋੜੀ ਤੇ ਸਵਾਰ ਜਿਹੜੇ ਗੁਰਮੁਖ ਪਿਆਰੇ ਸੀ ਉਹਨਾਂ ਨੇ ਪੁੱਛਿਆ ਬਈ ਇਹ ਕਰਤਾਰਪੁਰ ਨਗਰ ਹੈ, ਕਰਤਾਰਪੁਰ ਸਾਹਿਬ ਹੈ? ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ ਕਰਤਾਰਪੁਰ ਸਾਹਿਬ ਹੈ। ਕਿਹਨਾਂ ਨੂੰ ਮਿਲਣਾ ਚਾਹੁੰਦੇ ਹੋ? ਸਤਿਗੁਰ ਨੇ ਸਵਾਲ ਕੀਤਾ ਤੇ ਜਿਹੜੇ ਘੋੜੀ ਤੇ ਗੁਰਮੁਖ ਪਿਆਰੇ ਸਵਾਰ ਨੇ ਉਹਨਾਂ ਨੇ ਕਿਹਾ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਮਿਲਣਾ ਚਾਹੁੰਦਾ, ਪਹਿਲੀ ਵਾਰ ਆਇਆ, ਬੜਾ ਸੁਣਿਆ ਉਹਨਾਂ ਬਾਰੇ, ਦਰਸ਼ਨਾਂ ਦੀ ਬੜੀ ਇੱਛਾ ਹੈ, ਉਹਨਾਂ ਨੂੰ ਮਿਲਣ ਵਾਸਤੇ ਆਇਆ। ਗੁਰੂ ਨਾਨਕ ਦੇਵ ਸਾਹਿਬ ਖੜੇ ਨੇ, ਪਰ ਉਹ ਜੋ ਗੁਰਮੁਖ ਪਿਆਰਾ ਆਇਆ ਉਹ ਘੋੜੀ ਤੇ ਸਵਾਰ ਹੈ। ਸਤਿਗੁਰੂ ਜੀ ਲਗਾਮ ਫੜ ਲੈਂਦੇ ਨੇ ਘੋੜੀ ਦੀ, ਅੱਗੇ ਅੱਗੇ ਚੱਲ ਪੈਂਦੇ ਨੇ, ਕਹਿੰਦੇ ਮੈਂ ਤੁਹਾਨੂੰ ਲੈ ਕੇ ਚੱਲਦਾ ਜਿਨ੍ਹਾਂ ਨੂੰ ਤੁਸੀਂ ਮਿਲਣਾ ਚਾਹੁੰਦੇ ਹੋ, ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰਨਾ ਚਾਹੁੰਦੇ ਹੋ। ਹਾਲਾਂਕਿ ਉਸ ਘੋੜੀ ਤੇ ਸਵਾਰ ਗੁਰਮੁਖ ਪਿਆਰੇ ਨੂੰ ਨਹੀਂ ਪਤਾ ਵੀ ਜਿਨ੍ਹਾਂ ਨਾਲ ਮੈਂ ਗੱਲ ਕਰ ਰਿਹਾ ਇਹ ਹੀ ਗੁਰੂ ਨਾਨਕ ਦੇਵ ਸਾਹਿਬ ਨੇ, ਜਿਨ੍ਹਾਂ ਦੇ ਮੈਂ ਦਰਸ਼ਨ ਕਰਨ ਲਈ ਆਇਆ ਇਹੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ। ਲਗਾਮ ਫੜੀ ਅੱਗੇ ਅੱਗੇ ਤੁਰ ਪਏ। ਜਿਹੜੇ ਘੋੜੀ ਤੇ ਸਵਾਰ ਨੇ ਗੁਰਮੁਖ ਪਿਆਰੇ ਉਹ ਆਰਾਮ ਨਾਲ ਬੈਠੇ ਰਹੇ। ਜਦੋਂ ਧਰਮਸ਼ਾਲਾ ਸੀ ਜਿੱਥੇ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਨਿਵਾਸ ਵੀ ਸੀ, ਉੱਥੇ ਨੇੜੇ ਪਹੁੰਚੇ, ਸਤਿਗੁਰ ਨੇ ਇਸ਼ਾਰਾ ਕੀਤਾ ਵੀ ਉਹ ਸਾਹਮਣੇ ਕਿੱਲੇ ਨਾਲ ਆਪਣੀ ਘੋੜੀ ਬੰਨ੍ਹ ਲਓ ਤੇ ਅੰਦਰ ਆ ਜਾਓ ਧਰਮਸ਼ਾਲਾ ਦੇ, ਉੱਥੇ ਤੁਹਾਨੂੰ ਜਿਨ੍ਹਾਂ ਨੂੰ ਮਿਲਣ ਆਏ ਹੋ ਉਹਨਾਂ ਦਾ ਮਿਲਾਪ ਵੀ ਹੋਏਗਾ ਔਰ ਦਰਸ਼ਨ ਵੀ ਹੋਣਗੇ, ਬਚਨ ਬਿਲਾਸ ਵੀ ਹੋਣਗੇ।
ਉਹ ਘੋੜੀ ਤੋਂ ਥੱਲੇ ਉਤਰੇ, ਘੋੜੀ ਨੂੰ ਕਿੱਲੇ ਨਾਲ ਬੰਨਿਆ, ਅੱਗੇ ਅੱਗੇ ਗੁਰੂ ਨਾਨਕ ਦੇਵ ਸਾਹਿਬ। ਹੋਰ ਇੰਨੇ ਟਾਈਮ ਦੇ ਵਿੱਚ ਜਦੋਂ ਘੋੜੀ ਨੂੰ ਬੰਨ੍ਹ ਰਹੇ ਨੇ, ਸਤਿਗੁਰੂ ਜੀ ਗੁਰੂ ਨਾਨਕ ਦੇਵ ਸਾਹਿਬ ਅੰਦਰ ਚਲੇ ਗਏ ਧਰਮਸ਼ਾਲਾ 'ਚ, ਜਿੱਥੇ ਉਹਨਾਂ ਦਾ ਨਿਵਾਸ ਹੁੰਦਾ ਸੀ। ਸੰਗਤ ਦਰਸ਼ਨ ਕਰਨ ਵਾਸਤੇ ਆਉਂਦੀ ਸੀ। ਸਤਿਗੁਰੂ ਜਾ ਕੇ ਬਿਰਾਜਮਾਨ ਹੋ ਗਏ। ਹੁਣ ਇਹ ਗੁਰਮੁਖ ਪਿਆਰੇ ਜਿਹੜੇ ਘੋੜੀ ਤੇ ਆਏ ਸੀ ਨਾ, ਇਹ ਉਤਰ ਕੇ ਜਦੋਂ ਅੰਦਰ ਪਹੁੰਚੇ, ਜਾ ਕੇ ਨਮਸਕਾਰ ਕੀਤੀ। ਜਦੋਂ ਨਮਸਕਾਰ ਕਰਕੇ ਸਾਹਮਣੇ ਬੈਠੇ ਅੱਖਾਂ ਖੋਲੀਆਂ, ਦਰਸ਼ਨ ਕੀਤੇ, ਹੈਰਾਨ ਹੋ ਗਏ ਵੀ ਇਹ ਕੀ ਬਣਿਆ। ਇਹ ਤੇ ਗੁਰੂ ਨਾਨਕ ਦੇਵ ਸਾਹਿਬ ਜੀ ਬਿਰਾਜਮਾਨ ਨੇ, ਔਰ ਮੈਂ ਤੇ ਬੜੀ ਵੱਡੀ ਗੁਸਤਾਖੀ ਕਰ ਬੈਠਾ। ਮੈਂ ਤੇ ਘੋੜੀ ਤੇ ਬਹਿ ਕੇ ਨਾਲ ਨਾਲ ਆਇਆ, ਇਹ ਮੇਰੀ ਘੋੜੀ ਦੀ ਲਗਾਮ ਫੜ ਕੇ ਨਾਲ ਨਾਲ ਤੁਰਦੇ ਰਹੇ, ਔਰ ਮੈਨੂੰ ਇਹਨਾਂ ਦੱਸਿਆ ਹੀ ਨਹੀਂ ਵੀ ਅਸੀਂ ਆਪ ਹੀ ਗੁਰੂ ਨਾਨਕ ਦੇਵ ਸਾਹਿਬ ਆ, ਜਿਨ੍ਹਾਂ ਨੂੰ ਤੁਸੀਂ ਮਿਲਣ ਵਾਸਤੇ ਆਏ ਹੋ। ਤੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮੁਸਕਰਾਏ। ਉਹਨਾਂ ਨੇ ਬੁੱਝ ਲਈ ਮਨ ਦੀ ਗੱਲ। ਕਹਿੰਦੇ ਫਿਕਰ ਨਾ ਕਰੋ, ਸ਼ਰਮ ਮਹਿਸੂਸ ਨਾ ਕਰੋ, ਪਛਤਾਵਾ ਨਾ ਕਰੋ। ਜਿਨ੍ਹਾਂ ਨੇ ਕੋਈ ਬੜੀ ਉੱਤਮ ਵਸਤੂ ਲੈਣੀ ਹੁੰਦੀ ਹੈ ਨਾ, ਉਹ ਤੁਹਾਡੇ ਵਾਂਗ ਹੀ ਆਉਂਦੇ ਹੁੰਦੇ ਨੇ। ਹੁਣ ਇਹ ਕੌਣ ਨੇ ਜਿਹੜੇ ਘੋੜੀ ਤੇ ਸਵਾਰ ਹੋ ਕੇ ਆਏ ਸਨ? ਧਿਆਨ ਨਾਲ ਸੁਣਿਓ, ਇਹ ਸਨ ਗੁਰੂ ਅੰਗਦ ਦੇਵ ਪਾਤਸ਼ਾਹ। ਜਦੋਂ ਪਹਿਲੀ ਵਾਰ ਇਹਨਾਂ ਦਾ ਗੁਰੂ ਨਾਨਕ ਦੇਵ ਸਾਹਿਬ ਜੀ ਨਾਲ ਮਿਲਾਪ ਹੋਇਆ ਸੀ। ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ। ਪਹਿਲਾ ਨਾਮ ਸੀ ਇਹਨਾਂ ਦਾ ਭਾਈ ਲਹਿਣਾ। ਹੁਣ ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਮਿਲੇ ਨੇ, ਕਿਉਂਕਿ ਖਡੂਰ ਸਾਹਿਬ ਇਹਨਾਂ ਨੇ ਨਗਰ ਵਸਾਇਆ। ਤੇ ਸਾਧ ਸੰਗਤ ਇਹਨਾਂ ਦੀ, ਕਿਉਂਕਿ ਪਹਿਲਾਂ ਇਹ ਜਵਾਲਾਮੁਖੀ ਉੱਥੇ ਜਾਂਦੇ ਹੁੰਦੇ ਸੀ ਜਥਾ ਲੈ ਕੇ, ਹੋਰ ਤੀਰਥਾਂ ਤੇ ਯਾਤਰਾਵਾਂ ਕਰਨੀਆਂ। ਗੁਰੂ ਨਾਨਕ ਦੇਵ ਸਾਹਿਬ ਬਾਰੇ ਜਦੋਂ ਇਹਨਾਂ ਨੇ ਪਹਿਲੀ ਵਾਰ ਸੁਣਿਆ ਸੀ, ਉਹ ਗੁਰਮੁਖ ਪਿਆਰੇ ਸਨ ਭਾਈ ਜੋਧ ਜੀ। ਇੱਕ ਦਿਨ ਨਾ ਅੰਮ੍ਰਿਤ ਵੇਲਾ ਸੀ ਤੇ ਭਾਈ ਲਹਿਣਾ ਜੀ ਆਪਣੇ ਘਰ ਵਿੱਚ ਸਨ, ਤੇ ਗਲੀ ਵਿੱਚੋਂ ਨਾ ਭਾਈ ਜੋਧ ਜੀ ਆਸਾ ਜੀ ਦੀ ਵਾਰ ਦਾ ਪਾਠ ਕਰਦੇ ਮੂੰਹ ਜ਼ਬਾਨੀ ਲੰਘ ਰਹੇ ਸਨ। ਇੱਕ ਪੌੜੀ ਉਹਨਾਂ ਨੇ ਸੁਣੀ ਭਾਈ ਲਹਿਣਾ ਜੀ ਨੇ, ਕਿਉਂਕਿ ਪੁਰਾਣੇ ਸਮਿਆਂ 'ਚ ਨਾ ਗੁਰਸਿੱਖਾਂ ਨੂੰ, ਸੰਗਤਾਂ ਨੂੰ ਗੁਰਬਾਣੀ ਕੰਠ ਕਰਨ ਦਾ ਬੜਾ ਚਾਅ ਹੁੰਦਾ ਸੀ। ਸੁਖਮਨੀ ਸਾਹਿਬ ਦੀ ਬਾਣੀ, ਆਸਾ ਜੀ ਦੀ ਵਾਰ ਦੀ ਬਾਣੀ, ਜਪਜੀ ਸਾਹਿਬ ਦੀ ਬਾਣੀ, 5 ਬਾਣੀਆਂ ਦੇ ਨਿਤਨੇਮ। ਹੁਣ ਉਹ ਚੀਜ਼ਾਂ ਸਾਡੇ 'ਚੋਂ ਹੌਲੀ ਹੌਲੀ ਖਤਮ ਹੋ ਗਈਆਂ ਨੇ, ਔਰ ਬਹੁਤ ਸਾਰੀਆਂ ਸਾਧ ਸੰਗਤ ਇਸ ਤਰ੍ਹਾਂ ਦੀਆਂ ਚੀਜ਼ਾਂ ਤੇ ਸਾਡੇ ਕੋਲੋਂ ਮੋਬਾਈਲ ਨੇ ਖੋਹ ਲਈਆਂ ਨੇ। ਕਿਉਂਕਿ ਅੱਜ ਬੰਦਾ ਜ਼ਿਆਦਾ ਮੋਬਾਈਲ ਦੇ ਨਾਲ ਹੀ ਜੁੜਿਆ ਰਹਿੰਦਾ ਹੈ। ਔਰ ਪਹਿਲੇ ਟਾਈਮਾਂ ਦੇ ਵਿੱਚ ਜਿੰਨਾ ਸ਼ੌਂਕ ਗੁਰਬਾਣੀ ਪੜ੍ਹਨ ਦਾ ਜਾਂ ਕੰਠ ਕਰਨ ਦਾ ਹੁੰਦਾ ਸੀ, ਜਾਂ ਕਿਤਾਬਾਂ, ਇਤਿਹਾਸਕ ਕਿਤਾਬਾਂ ਪੜ੍ਹਨ ਦਾ, ਧਾਰਮਿਕ ਲਿਟਰੇਚਰ ਪੜ੍ਹਨ ਦਾ ਸ਼ੌਂਕ ਹੁੰਦਾ ਸੀ, ਅੱਜ ਉਹਨਾਂ ਨਹੀਂ ਰਿਹਾ। ਅੱਜ ਸਾਡੇ ਘਰਾਂ ਦੇ ਵਿੱਚ ਕਿਸੇ ਵਿਰਲੇ ਗੁਰਮੁਖ ਪਿਆਰੇ ਦੇ ਘਰ ਵਿੱਚ ਤੁਹਾਨੂੰ ਧਾਰਮਿਕ ਲਿਟਰੇਚਰ ਮਿਲੇਗਾ, ਕੁਝ ਇਸ ਤਰ੍ਹਾਂ ਦੀਆਂ ਇਤਿਹਾਸਕ ਕਿਤਾਬਾਂ ਮਿਲਣਗੀਆਂ, ਨਹੀਂ ਤਾਂ ਬਹੁਤ ਘੱਟ ਹੈ। ਪਰ ਇਹ ਸਾਧ ਸੰਗਤ ਬਹੁਤ ਵੱਡੀ ਘਾਟ ਹੈ। ਇਸ ਪੱਖੋਂ ਸਾਡੇ ਨਾਲੋਂ ਜਿਹੜਾ ਕ੍ਰਿਸਚਨ ਮੱਤ ਹੈ ਨਾ, ਈਸਾਈ, ਉਹ ਬਹੁਤ ਅੱਗੇ ਨੇ। ਇੱਕ ਵਾਰੀ ਕਹਿੰਦੇ ਕੋਈ ਈਸਾਈ ਪ੍ਰਚਾਰਕ ਨਾ ਬਾਈਬਲ ਵੰਡ ਰਿਹਾ ਸੀ, ਕਿਉਂਕਿ ਉਹਨਾਂ ਨੇ ਬਾਈਬਲ ਨੂੰ ਦੁਨੀਆ ਦੀਆਂ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਵੰਡਿਆ, ਔਰ ਸਾਡੇ 'ਚ ਬੜੀ ਘਾਟ ਰਹੀ ਹੈ। ਅਸੀਂ ਨਾ ਆਪਣਾ ਇਤਿਹਾਸ ਪੂਰੀ ਦੁਨੀਆ ਨੂੰ ਦੱਸ ਸਕੇ ਹਾਂ, ਨਾ ਗੁਰਬਾਣੀ ਦਾ ਪ੍ਰਚਾਰ ਹੀ ਪੂਰੀ ਦੁਨੀਆ ਦੇ ਵਿੱਚ ਕਰ ਸਕੇ ਹਾਂ। ਹੋਣਾ ਇਹ ਚਾਹੀਦਾ ਸੀ ਸਾਧ ਸੰਗਤ, ਸਾਡਾ ਇਤਿਹਾਸ ਜਿਹੜਾ ਉਹ ਦੁਨੀਆ ਦੀ ਹਰ ਭਾਸ਼ਾ ਦੇ ਵਿੱਚ, ਜੇ ਚੀਨ ਹੈ ਤੇ ਚੀਨੀ ਭਾਸ਼ਾ 'ਚ, ਜੇ ਜਰਮਨ ਹੈ ਤੇ ਜਰਮਨੀ ਭਾਸ਼ਾ 'ਚ, ਜੇ ਜਾਪਾਨ ਹੈ ਤਾਂ ਜੈਪਨੀਜ਼ ਭਾਸ਼ਾ 'ਚ, ਉੱਥੋਂ ਦੇ ਲੋਕਾਂ ਦੇ ਵਿੱਚ ਪ੍ਰਚਾਰ ਹੁੰਦਾ। ਉਹਨਾਂ ਨੂੰ ਪਤਾ ਲੱਗਦਾ ਵੀ ਸਿੱਖ ਰਿਲੀਜਨ ਦਾ ਜਿਹੜਾ ਇਤਿਹਾਸ ਹੈ ਉਹ ਕੀ ਹੈ, ਕੁਰਬਾਨੀਆਂ ਕਿੰਨੀਆਂ ਕਨੇਨਾਂ ਦੀਆਂ। ਦੂਜੇ ਦੇਸ਼ਾਂ ਵਿੱਚ, ਦੂਜੇ ਧਰਮਾਂ 'ਚ ਤੇ ਪ੍ਰਚਾਰ ਕਰਨਾ ਬੜੀ ਦੂਰ ਦੀ ਗੱਲ ਹੈ, ਸਾਡੇ ਆਪਣਿਆਂ ਨੂੰ ਨਹੀਂ ਪਤਾ। ਬਹੁਤ ਸਾਰੇ ਗੁਰਮੁਖ ਪਿਆਰੇ ਇਸ ਤਰ੍ਹਾਂ ਦੇ ਮਿਲਦੇ ਨੇ ਜਿਨ੍ਹਾਂ ਨੂੰ 5 ਪਿਆਰਿਆਂ ਦਾ ਨਾਮ ਨਹੀਂ ਪਤਾ ਹੁੰਦਾ, 10 ਗੁਰੂ ਸਾਹਿਬ ਦੇ ਨਾਵਾਂ ਦਾ ਨਹੀਂ ਪਤਾ ਹੁੰਦਾ, ਸਾਧ ਸੰਗਤ 4 ਸਾਹਿਬਜ਼ਾਦਿਆਂ ਦੇ ਨਾਵਾਂ ਦਾ ਨਹੀਂ ਪਤਾ ਹੁੰਦਾ। ਸਾਡੇ ਤੇ ਆਪਣਿਆਂ ਨੂੰ ਨਹੀਂ ਪਤਾ, ਤੇ ਦੂਜਿਆਂ ਤੱਕ ਪ੍ਰਚਾਰ ਕਰਨਾ, ਦੂਜਿਆਂ ਨੂੰ ਦੱਸਣਾ, ਉਹ ਤੇ ਬਹੁਤ ਉੱਚੇ ਦਰਜੇ ਦੀ ਗੱਲ ਹੈ। ਤੋ ਈਸਾਈ ਪ੍ਰਚਾਰਕ ਬਾਈਬਲ ਵੰਡ ਰਿਹਾ ਸੀ, ਉਹਨੇ ਇੱਕ ਘਰ ਦਾ ਦਰਵਾਜ਼ਾ ਖੜਕਾਇਆ ਤੇ ਉਹਨੇ ਦਰਵਾਜ਼ਾ ਖੋਲ੍ਹਿਆ ਤੇ ਉਹ ਕਹਿਣ ਲੱਗੇ ਜੀ ਦੱਸੋ ਕੀ ਦੇਣਾ ਚਾਹੁੰਦੇ ਹੋ। ਤੇ ਉਹ ਈਸਾਈ ਪ੍ਰਚਾਰਕ ਕਹਿਣ ਲੱਗਾ ਮੈਂ ਬਾਈਬਲ ਤੁਹਾਨੂੰ ਦੇਣਾ ਚਾਹੁੰਦਾ।
ਤੇ ਉਹ ਸੱਜਣ ਕਹਿਣ ਲੱਗੇ ਜਿਨ੍ਹਾਂ ਦਾ ਘਰ ਸੀ, ਕਹਿੰਦੇ ਨਹੀਂ ਸਾਨੂੰ ਲੋੜ ਨਹੀਂ, ਕਿਉਂਕਿ ਸਾਡਾ ਰਿਲੀਜਨ ਦੂਜਾ ਹੈ, ਧਰਮ ਦੂਜਾ ਹੈ, ਇਸ ਕਰਕੇ ਅਸੀਂ ਬਾਈਬਲ ਨਹੀਂ ਲਵਾਂਗੇ। ਉਹ ਕਹਿਣ ਲੱਗੇ ਨਹੀਂ ਤੁਸੀਂ ਲੈ ਲਓ। ਉਹ ਕਹਿੰਦੇ ਜੀ ਨਹੀਂ ਅਸੀਂ ਪੜ੍ਹਨਾ ਹੀ ਨਹੀਂ ਹੈਗਾ, ਕਿਉਂ ਲਈਏ? ਕਹਿੰਦੇ ਤੁਸੀਂ ਬੇਸ਼ੱਕ ਨਾ ਪੜ੍ਹਿਓ, ਇੱਕ ਵਾਰ ਲੈ ਲਓ, ਆਪਣੇ ਘਰ 'ਚ ਰੱਖ ਲਓ, ਕਿਸੇ ਅਲਮਾਰੀ 'ਚ ਜਿੱਥੇ ਹੋਰ ਕਿਤਾਬਾਂ ਤੁਹਾਡੀਆਂ ਪਈਆਂ ਹੋਣੀਆਂ ਨੇ, ਬੁੱਕਸ ਪਈਆਂ ਹੋਣੀਆਂ ਨੇ, ਉੱਥੇ ਰੱਖ ਦਿਓ। ਉਹ ਬੜਾ ਹੈਰਾਨ ਹੋਇਆ, ਬਈ ਜੇ ਪੜ੍ਹਨਾ ਵੀ ਨਹੀਂ ਤੇ ਫਿਰ ਘਰ 'ਚ ਰੱਖਣ ਦਾ ਕੀ ਫਾਇਦਾ? ਉਹਨੇ ਪੁੱਛ ਲਿਆ ਵੀ ਇਹ ਤੁਸੀਂ ਕਿਉਂ ਕਹਿ ਰਹੇ ਹੋ? ਈਸਾਈ ਪ੍ਰਚਾਰਕ ਕਹਿਣ ਲੱਗਾ ਵੀ ਇਹਦੇ ਕਹਿਣ ਦੇ ਪਿੱਛੇ ਸਾਡਾ ਇਹ ਕਾਰਨ ਹੈ, ਕਿਉਂਕਿ ਜੇ ਤੁਸੀਂ ਨਾ ਵੀ ਪੜ੍ਹੋਗੇ ਨਾ, ਘਰ 'ਚ ਰੱਖ ਲਓਗੇ, ਤੁਹਾਡੀ ਜਿਹੜੀ ਅਗਲੀ ਪੀੜ੍ਹੀ ਹੋਏਗੀ ਉਹ ਤੁਹਾਡੀ ਅਲਮਾਰੀ ਖੋਲ੍ਹੇਗੀ, ਤੁਹਾਡੇ ਬੱਚੇ ਵੇਖਣਗੇ ਵੀ ਸਾਡੇ ਪਿਤਾ ਜੀ ਕਿਤਾਬਾਂ ਪੜ੍ਹਦੇ ਸੀ, ਉਹ ਬਾਈਬਲ ਵੀ ਪੜ੍ਹਦੇ ਹੁੰਦੇ ਹੋਣਗੇ। ਤੁਹਾਡੇ ਅਗਾਂ ਪੋਤਰੀਆਂ ਪੋਤਰੇ ਅਗਾਂ ਜਿਹੜੀ ਤੁਹਾਡੀ ਅਗਲੀ ਨੈਕਸਟ ਤੀਜੀ ਪੀੜ੍ਹੀ ਆਵੇਗੀ, ਉਹ ਇੱਕ ਦਿਨ ਜ਼ਰੂਰ ਇਹ ਸਮਝੇਗੀ ਵੀ ਹੋ ਸਕਦਾ ਸਾਡੇ ਦਾਦੇ ਦਾ ਵਿਸ਼ਵਾਸ ਬਾਈਬਲ 'ਚ ਹੋਵੇ, ਉਹ ਜ਼ਰੂਰ ਪੜ੍ਹਦਾ ਹੋਵੇ। ਜੇ ਤੁਸੀਂ ਨਾ ਵੀ ਪੜ੍ਹੋਗੇ ਨਾ, ਤੁਹਾਡੀਆਂ ਅਗਲੀਆਂ ਪੀੜ੍ਹੀਆਂ 'ਤੇ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਅਸਰ ਹੋਏਗਾ। ਉਹ ਲੋਕ ਇੱਥੋਂ ਤੱਕ ਸੋਚਦੇ ਨੇ, ਪਰ ਸਾਡੇ 'ਚ ਬਹੁਤ ਵੱਡੀ ਘਾਟ ਹੈ। ਤੇ ਹੁਣ ਭਾਈ ਜੋਧ ਜੀ ਆਸਾ ਜੀ ਦੀ ਵਾਰ ਪੜ੍ਹਦੇ ਜਾ ਰਹੇ ਨੇ, ਤੇ ਭਾਈ ਲਹਿਣਾ ਜੀ ਨੇ ਪੌੜੀ ਸੁਣੀ, ਉਹ ਘਰ 'ਚੋਂ ਬਾਹਰ ਨਿਕਲੇ, ਪੁੱਛਿਆ ਕਿਹੜੇ ਗੁਰੂ ਦੀ ਬਾਣੀ ਹੈ? ਤੇ ਉਹਨਾਂ ਦੱਸਿਆ ਗੁਰੂ ਨਾਨਕ ਦੇਵ ਸਾਹਿਬ ਦੀ ਬਾਣੀ ਹੈ। ਤੇ ਕਿੱਥੇ ਰਹਿੰਦੇ ਨੇ? ਉਹਨਾਂ ਦੱਸਿਆ ਕਰਤਾਰਪੁਰ ਸਾਹਿਬ 'ਚ ਰਹਿੰਦੇ ਨੇ। ਮਨ 'ਚ ਇੱਛਾ ਪੈਦਾ ਹੋਈ ਵੀ ਇੱਕ ਦਿਨ ਜਦੋਂ ਜਾਵਾਂਗਾ ਨਾ ਜਵਾਲਾਮੁਖੀ ਵੱਲ ਜਥਾ ਲੈ ਕੇ ਯਾਤਰਾ ਕਰਨ ਲਈ, ਕਰਤਾਰਪੁਰ ਸਾਹਿਬ ਜ਼ਰੂਰ ਹੋ ਕੇ ਜਾਵਾਂਗਾ, ਦਰਸ਼ਨ ਕਰਕੇ ਆਵਾਂਗਾ। ਹੁਣ ਇਸ ਵਾਰ ਜਦੋਂ ਜਥਾ ਲੈ ਕੇ ਗਏ ਸੀ ਨਾ, ਘੋੜਿਆਂ 'ਤੇ ਸਵਾਰ ਹੋ ਕੇ ਵੱਡਾ ਜਥਾ ਭਾਈ ਲਹਿਣਾ ਜੀ ਨਾਲ, ਤੇ ਜਥੇ ਵਾਲਿਆਂ ਨੂੰ ਕਹਿਣ ਲੱਗੇ ਤੁਸੀਂ ਰੁਕੋ ਥੋੜ੍ਹਾ ਟਾਈਮ, ਮੈਂ ਗੁਰੂ ਨਾਨਕ ਦੇਵ ਸਾਹਿਬ ਦੇ ਦਰਸ਼ਨ ਕਰ ਆਵਾਂ। ਔਰ ਉਸ ਟਾਈਮ ਉਹ ਫਿਰ ਜਥੇ ਨਾਲੋਂ ਨਿਖੜ ਕੇ ਘੋੜੀ 'ਤੇ ਸਵਾਰ ਹੋ ਕੇ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਮਿਲਣ ਵਾਸਤੇ ਆਏ ਸਨ। ਤੇ ਸਤਿਗੁਰੂ ਗੁਰੂ ਨਾਨਕ ਦੇਵ ਮੁਸਕਰਾ ਕੇ ਕਹਿਣ ਲੱਗੇ ਤੁਹਾਡਾ ਨਾਮ ਕੀ ਹੈ? ਤੇ ਭਾਈ ਲਹਿਣਾ ਜੀ ਕਹਿਣ ਲੱਗੇ ਲਹਿਣਾ। ਤੇ ਸਤਿਗੁਰੂ ਮੁਸਕਰਾਏ, ਬੋਲੇ ਕੁਝ ਨਹੀਂ, ਕਿਉਂਕਿ ਅੰਦਰ ਹੀ ਉਹਨਾਂ ਨੇ ਇਹ ਫੁਰਨਾ ਬਣਾਇਆ, ਜੇ ਸੱਚਮੁੱਚ ਜੇ ਤੇਰਾ ਨਾਮ ਲੈਣਾ ਹੈ ਤੇ ਸੱਚਮੁੱਚ ਤੂੰ ਇਸ ਗੁਰੂ ਘਰ ਦੀ ਗੁਰਿਆਈ ਜੋਤ ਜਿਹੜੀ ਹੈ, ਗੁਰਿਆਈ ਗੱਦੀ ਨੂੰ ਲੈਣ ਵਾਲਾ ਹੋਏਗਾ, ਕਿਉਂਕਿ ਤੇਰਾ ਮਸਤਕ ਦੱਸ ਰਿਹਾ। ਥੋੜੇ ਦਿਨ ਭਾਈ ਲਹਿਣਾ ਜੀ ਰਹੇ, ਵਾਪਸ ਘਰ ਚਲੇ ਗਏ, ਫਿਰ ਦੁਬਾਰਾ ਆ ਗਏ। ਇੱਕ ਵਾਰੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਦਰਬਾਰ ਸਜਿਆ ਸੀ, ਤੇ ਸਤਿਗੁਰ ਨੇ ਨਾ ਬੜੇ ਕਮਾਲ ਦੀ ਗੱਲ ਕਹੀ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਕਹਿਣ ਲੱਗੇ ਹੁਕਮ ਨੂੰ ਮੰਨਣ ਵਾਲਾ ਵੇਖਣਾ ਹੋਵੇ ਤੇ ਗੁਰੂ ਅੰਗਦ ਦੇਵ ਸਾਹਿਬ ਦਾ ਜੀਵਨ ਪੜ੍ਹਿਓ। ਗੁਰੂ ਅੰਗਦ ਦੇਵ ਸਾਹਿਬ ਜੀ ਤੋਂ ਵੱਧ ਤੁਹਾਨੂੰ ਕੋਈ ਹੁਕਮ ਮੰਨਣ ਵਾਲਾ ਪੂਰੀ ਦੁਨੀਆ 'ਚ ਨਹੀਂ ਮਿਲੇਗਾ। ਸੇਵਾ ਕਰਨ ਦਾ ਵੱਲ ਸਿੱਖਣਾ ਹੋਵੇ, ਜੇ ਸੇਵਾਦਾਰ ਵੇਖਣਾ ਹੋਵੇ ਕਿਵੇਂ ਦਾ ਹੋਣਾ ਚਾਹੀਦਾ, ਤੇ ਗੁਰੂ ਅਮਰਦਾਸ ਜੀ ਦਾ ਜੀਵਨ ਪੜ੍ਹਿਓ, ਕਿਉਂਕਿ ਉਹਨਾਂ ਨੇ ਬੜੀ ਵਡੇਰੀ ਉਮਰ ਵਿੱਚ 12 ਸਾਲ ਗਾਗਰ ਢੋ ਕੇ ਬੜੇ ਕਮਾਲ ਦੀ ਸੇਵਾ ਕੀਤੀ। ਜੇ ਰਿਸ਼ਤਾ ਵੇਖਣਾ ਹੋਵੇ, ਸਾਕ ਕਿਵੇਂ, ਰਿਸ਼ਤੇ ਕਿਵੇਂ ਨਿਭਾਏ ਜਾਂਦੇ ਐ, ਤੇ ਗੁਰੂ ਰਾਮਦਾਸ ਜੀ ਦਾ ਜੀਵਨ ਪੜ੍ਹਿਓ। ਗੁਰੂ ਅਮਰਦਾਸ ਜੀ ਦੇ ਘਰ ਵਿੱਚ ਰਹੇ, ਭਾਵੇਂ ਉਸ ਘਰ ਦੇ ਜਵਾਈ ਸਨ, ਪਰ ਰਤੀ ਭਰ ਵੀ ਕਦੇ ਮਾਣ ਨਹੀਂ ਕੀਤਾ। ਫਿਰ ਵੀ ਉਹ ਜਦੋਂ ਬੌੜੀ ਸਾਹਿਬ ਦੀ ਸੇਵਾ ਚੱਲ ਰਹੀ ਸੀ, ਟੋਕਰੀਆਂ ਢੋਂਦੇ ਰਹੇ, ਸਾਧ ਸੰਗਤ ਸੇਵਾ ਕਰਦੇ ਰਹੇ। ਨਹੀਂ ਤੇ ਅੱਜ ਦੇ ਟਾਈਮ 'ਚ ਤਾਂ ਸਾਧ ਸੰਗਤ ਜਿਹੜੇ ਰਿਸ਼ਤੇ ਨਾਤੇ ਹੁੰਦੇ ਨੇ, ਬਹੁਤੇ ਜ਼ਿਆਦਾ ਤੇ ਮਤਲਬ ਕਰਕੇ ਜੁੜੇ ਹੁੰਦੇ ਨੇ। ਬਹੁਤੇ ਰਿਸ਼ਤੇ ਨਾਤੇ ਤੇ ਥੋੜਾ ਜਿਹਾ ਧਨ ਵਿੱਚ ਆ ਜਾਏ, ਪੈਸਾ ਆ ਜਾਏ ਤੇ ਝੱਟ ਖਰਾਬ ਹੋ ਜਾਂਦੇ ਨੇ। ਕਿਉਂਕਿ ਅੱਜ ਅਸੀਂ ਕਈ ਵਾਰੀ ਸਮਝਦੇ ਹਾਂ ਨਾ, ਜਿੰਨਾ ਚਿਰ ਬੰਦੇ ਦੇ ਜੀਵਨ 'ਚ ਦੁੱਖ ਨਹੀਂ ਆਉਂਦੇ, ਬੰਦੇ ਨੂੰ ਇੰਜ ਲੱਗਦਾ ਵੀ ਸਾਰੀ ਦੁਨੀਆ ਮੇਰੀ ਆਪਣੀ ਹੀ ਹੈ। ਜਿੰਨੇ ਲੋਕ ਮੈਨੂੰ ਘੁੱਟ-ਘੁੱਟ ਕੇ ਹੱਥ ਮਿਲਾਉਂਦੇ ਨੇ, ਗਲਵੱਕੜੀਆਂ ਪਾਉਂਦੇ ਨੇ, ਮਿੱਠੇ ਮਿੱਠੇ ਬੋਲ ਬੋਲਦੇ ਨੇ, ਸਾਰੇ ਆਪਣੇ ਹੀ ਨੇ। ਬਸ ਛੋਟਾ ਜਿਹਾ ਦੁੱਖ ਆਉਣ ਦੀ ਦੇਰ ਹੈ, ਤੁਹਾਡੀਆਂ ਝੱਟ ਅੱਖਾਂ ਖੁੱਲ ਜਾਣਗੀਆਂ ਬਈ ਕਿਹੜਾ ਆਪਣਾ ਤੇ ਕਿਹੜਾ ਬਗਾਨਾ ਹੈ। ਦੁੱਖ ਜਿਹੜਾ ਨਾ ਇੱਕ ਛਾਨਣੀ ਹੈ, ਛਾਨਣੀ, ਜਿਵੇਂ ਦਾਣੇ ਨਹੀਂ ਛਾਣਦੀਆਂ ਮਾਤਾਵਾਂ ਘਰਾਂ ਦੇ ਵਿੱਚ, ਉਹਦੇ 'ਚ ਕੀ ਹੁੰਦਾ ਵੀ ਚੰਗੇ ਚੰਗੇ ਦਾਣੇ ਕੋਲ ਰਹਿ ਜਾਂਦੇ ਨੇ, ਜਿਹੜੇ ਵਿੱਚ ਹੋਰ ਕੋਈ ਕੰਕਰ ਪੱਥਰ ਛੋਟੇ ਛੋਟੇ ਹੁੰਦੇ ਨੇ,
ਉਹ ਥੱਲੇ ਝੜ ਜਾਂਦੇ ਨੇ, ਮਿੱਟੀ ਜਾਂ ਛੋਟੇ ਛੋਟੇ ਕੰਕਰ ਪੱਥਰ। ਦੁੱਖ ਵੀ ਇੱਕ ਛਾਨਣੀ ਹੈ। ਜਦੋਂ ਬੰਦਾ ਦੁੱਖਾਂ ਚੋਂ ਲੰਘਦਾ ਨਾ, ਜਿਹੜੇ ਤੁਹਾਡੇ ਅਸਲ 'ਚ ਆਪਣੇ ਨੇ ਉਹ ਤੁਹਾਡੇ ਕੋਲ ਰਹਿ ਜਾਣਗੇ। ਜਿਹੜੇ ਮਤਲਬੀ ਸੀ, ਵਿਖਾਵਾ ਕਰਨ ਵਾਲੇ ਸੀ, ਜਿਨ੍ਹਾਂ ਨੇ ਉੱਤੋਂ ਹੀ ਮਖੌਟੇ ਪਾਏ ਹੋਏ ਸਨ ਵੀ ਅਸੀਂ ਤੁਹਾਡੇ ਆਪਣੇ ਆ, ਉਹ ਝੜ ਜਾਣਗੇ, ਦੂਰ ਹੋ ਜਾਣਗੇ। ਦੁੱਖ 'ਚ ਇੱਕ ਚੰਗੀ ਗੱਲ ਹੈ, ਮੁਸ਼ਕਲਾਂ ਦੇ ਵਿੱਚ ਇੱਕ ਚੰਗਾ ਗੁਣ ਹੈ ਕਿ ਉਹ ਤੁਹਾਨੂੰ ਦੱਸ ਜਾਂਦੇ ਨੇ ਵੀ ਅਸਲ 'ਚ ਤੁਹਾਡਾ ਆਪਣਾ ਕੌਣ ਹੈ ਤੇ ਬਗਾਨਾ ਕੌਣ ਹੈ। ਨਹੀਂ ਤੇ ਵੈਸੇ ਤਾਂ ਬੰਦਾ ਸਾਰੀ ਜ਼ਿੰਦਗੀ ਹਨੇਰੇ 'ਚ ਤੁਰਿਆ ਫਿਰਦਾ, ਕਦੀ ਵੀ ਇਹ ਚੀਜ਼ ਬੰਦੇ ਨੂੰ ਸਮਝ ਹੀ ਨਹੀਂ ਆ ਸਕਦੀ। ਇਹ ਤੇ ਦੁੱਖਾਂ 'ਚੋਂ ਲੰਘ ਕੇ ਪਤਾ ਲੱਗਦਾ ਹੈ। ਤੇ ਗੁਰੂ ਸਾਹਿਬ ਦੀ ਬਾਣੀ ਤੇ ਪਹਿਲਾਂ ਹੀ ਉਹਨਾਂ ਨੇ ਬਚਨ ਕਰਤਾ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਸਤਿਗੁਰੂ ਕਹਿੰਦੇ ਨੇ ਵੀ ਕੋਈ ਵੀ ਤੇਰਾ ਨਹੀਂ, ਜਿੰਨੇ ਵੀ ਤੂੰ ਰਿਸ਼ਤੇ ਵੇਖਦਾ ਉਹਨਾਂ ਦੇ ਪਿੱਛੇ ਕਿਤੇ ਨਾ ਕਿਤੇ ਮਤਲਬ ਛੁਪਿਆ ਹੋਏਗਾ। ਸੋ ਗੁਰਮੁਖ ਪਿਆਰਿਓ, ਭਾਈ ਲਹਿਣਾ ਜੀ ਉਹਨਾਂ ਨੇ ਬੜੀ ਸੇਵਾ ਕੀਤੀ, ਹੁਕਮ ਮੰਨਿਆ। ਹੁਣ ਜਦੋਂ ਵਾਪਸ ਆ ਗਏ ਨਾ ਆਪਣੇ ਨਗਰ 'ਚ, ਥੋੜੇ ਦਿਨ ਰਹੇ ਪਰ ਘਰ 'ਚ ਦਿਲ ਨਾ ਲੱਗਾ, ਕੁਝ ਵੀ ਚੰਗਾ ਨਹੀਂ ਲੱਗਦਾ। ਦੁਕਾਨ ਵੀ ਅਗਾ ਬੱਚਿਆਂ ਨੂੰ ਸੌਂਪਤੀ, ਹੋਰ ਜਿਹੜਾ ਵਪਾਰ ਸੀ ਉਹ ਵੀ ਆਪਣੇ ਭਰਾਵਾਂ ਆਦਿਕ ਨੂੰ ਸੌਂਪ ਕੇ ਭਾਈ ਲਹਿਣਾ ਜੀ ਤੁਰੇ ਨੇ ਤੇ ਕਰਤਾਰਪੁਰ ਸਾਹਿਬ 'ਚ ਆ ਗਏ ਨੇ। ਹੁਣ ਗੁਰੂ ਨਾਨਕ ਦੇਵ ਸਾਹਿਬ ਜੀ ਨਾ ਇੱਕ ਦਿਨ ਜਦੋਂ ਭਾਈ ਲਹਿਣਾ ਜੀ ਆਉਂਦੇ ਨੇ, ਦੁਬਾਰਾ ਆਉਂਦੇ ਨੇ, ਤੇ ਸਤਿਗੁਰੂ ਖੇਤਾਂ 'ਚ ਗਏ ਹੋਏ ਸਨ। ਨਦੀਨ ਜਿਹੜਾ ਉਹ ਸੰਗਤ ਸੇਵਾਦਾਰ ਜਿਹੜਾ ਝੋਨੇ ਆਦਿਕ 'ਚੋਂ ਖੇਤਾਂ 'ਚੋਂ ਪੁੱਟ ਰਹੇ ਸਨ, ਤੇ ਗੁਰੂ ਨਾਨਕ ਦੇਵ ਸਾਹਿਬ ਜੀ ਵੀ ਖੇਤਾਂ 'ਚ ਸੀ, ਕਿਉਂਕਿ ਉਹ ਆਪ ਹੱਥੀਂ ਕਿਰਤ ਕਰਦੇ ਰਹੇ। ਸਾਰੀ ਕਿਰਤ ਹਰ ਤਰ੍ਹਾਂ ਦੀ ਉਹਨਾਂ ਨੇ ਕੀਤੀ। ਖੇਤਾਂ 'ਚ ਵੀ ਉਹਨਾਂ ਨੇ ਕੰਮ ਕੀਤਾ, ਹਲ ਉਹਨਾਂ ਨੇ ਵਾਹਿਆ, ਦੁਕਾਨ ਉਹਨਾਂ ਨੇ ਚਲਾ ਕੇ ਵਿਖਾਈ, ਵਪਾਰ ਉਹਨਾਂ ਨੇ ਕਰਕੇ ਵਿਖਾਇਆ। ਮੋਦੀਖਾਨਾ ਸੁਲਤਾਨਪੁਰ ਦੀ ਧਰਤੀ ਤੇ ਉਹਨਾਂ ਨੇ ਚਲਾ ਕੇ ਵਿਖਾਇਆ, ਕਿਉਂਕਿ ਉਹ ਸਾਨੂੰ ਇਹ ਸਿਖਾ ਕੇ ਗਏ ਵੀ ਸੰਸਾਰ 'ਚ ਰਹਿਣਾ, ਸੰਸਾਰ ਤੋਂ ਭੱਜਣਾ ਨਹੀਂ। ਹੁਣ ਜਦੋਂ ਭਾਈ ਲਹਿਣਾ ਜੀ ਆਏ ਤੇ ਉਹਨਾਂ ਨੇ ਮਾਤਾ ਸੁਲੱਖਣੀ ਜੀ ਨੂੰ ਪੁੱਛਿਆ ਵੀ ਸਤਿਗੁਰੂ ਜੀ ਕਿੱਥੇ ਨੇ, ਨਾ ਕੋਈ ਸੇਵਾਦਾਰ ਨਜ਼ਰ ਆਉਂਦਾ। ਤੇ ਉਹਨਾਂ ਕਿਹਾ ਵੀ ਖੇਤਾਂ 'ਚ ਗਏ ਹੋਏ ਨੇ। ਤੇ ਭਾਈ ਲਹਿਣਾ ਜੀ ਵੀ ਚੱਲ ਪਏ, ਖੇਤਾਂ 'ਚ ਪਹੁੰਚੇ, ਵੇਖਿਆ ਵੀ ਸਾਰੇ ਜਿੰਨੇ ਵੀ ਸਿੱਖ ਨੇ ਉਹ ਖੇਤ 'ਚ ਲੱਗੇ ਹੋਏ ਨੇ। ਗੁਰੂ ਨਾਨਕ ਦੇਵ ਸਾਹਿਬ ਜੀ ਵੀ ਨਾਲ, ਉਹਨਾਂ ਦੇ ਕੱਪੜੇ ਵਸਤਰ ਆਪਣੇ ਵੀ ਲਿਬੜੇ ਹੋਏ ਗਾਰੇ ਨਾਲ ਨਦੀਨ ਪੁੱਟ ਰਹੇ ਨੇ ਖੇਤਾਂ 'ਚੋਂ। ਇੱਕ ਵੱਡੀ ਪੰਡ ਤਿਆਰ ਹੋ ਚੁੱਕੀ ਹੈ ਨਦੀਨ ਦੀ, ਵਿੱਚੋਂ ਪੱਟ ਕੇ। ਤੇ ਜਦੋਂ ਪਹੁੰਚੇ ਜਾ ਕੇ ਨਮਸਕਾਰ ਕੀਤੀ ਤੇ ਪੁੱਛਿਆ ਮਹਾਰਾਜ ਮੇਰੇ ਲਈ ਕੋਈ ਹੁਕਮ, ਕੋਈ ਸੇਵਾ। ਤੇ ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ ਆ ਜਿਹੜੀ ਪੰਡ ਪਈ ਹੈ ਨਾ ਨਦੀਨ ਵਾਲੀ, ਇਹਨੂੰ ਚੱਕ ਕੇ ਲੈ ਚੱਲੋ ਪਸ਼ੂਆਂ ਵਾਸਤੇ ਅਸਥਾਨ ਤੇ, ਕਿਉਂਕਿ ਥੋੜੀ ਦੂਰ ਸਨ ਗੁਰੂ ਨਾਨਕ ਦੇਵ ਸਾਹਿਬ ਜੀ ਸੇਵਾਦਾਰਾਂ ਨਾਲ ਖੇਤਾਂ 'ਚ। ਹੁਣ ਭਾਈ ਲਹਿਣਾ ਜੀ ਬੜੇ ਕੀਮਤੀ ਵਸਤਰ ਉਹਨਾਂ ਨੇ ਪਾਏ ਹੋਏ, ਕਿਉਂਕਿ ਉਹ ਅੱਜ ਆਏ ਨੇ ਕਰਤਾਰਪੁਰ ਸਾਹਿਬ 'ਚ ਤੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਹੁਕਮ ਕਰਤਾ। ਹੁਣ ਉਹਨਾਂ ਨੇ ਇਹ ਨਹੀਂ ਸੋਚਿਆ ਵੀ ਗਾਰੇ ਵਾਲੀ ਪੰਡ ਮੈਂ ਕਿਉਂ ਚੁੱਕਾਂ, ਮੇਰੀ ਦਸਤਾਰ ਲਿਬੜ ਜਾਏਗੀ, ਮੇਰੇ ਕੱਪੜੇ ਲਿਬੜ ਜਾਣਗੇ, ਇੱਕ ਪਲ ਵੀ ਨਹੀਂ ਸੋਚਿਆ। ਜਿਹੜਾ ਗੁਰੂ ਦੇ ਹੁਕਮ 'ਚ ਰਹਿਣ ਲੱਗ ਪੈਂਦਾ ਹੈ, ਜਿਹੜਾ ਅਸਲ ਚੰਦਰੋਂ ਸੇਵਾ 'ਚ ਜੁੜ ਜਾਂਦਾ ਹੈ, ਉਹ ਇੱਕ ਪਲ ਲਈ ਵੀ ਨਹੀਂ ਸੋਚਦਾ ਵੀ ਇਹ ਕੰਮ ਕਰਾਂ ਕਿ ਨਾ ਕਰਾਂ, ਮੇਰਾ ਕੀ ਫਾਇਦਾ ਹੋਏਗਾ, ਕੀ ਨੁਕਸਾਨ ਹੋਏਗਾ। ਤੇ ਭਾਈ ਲਹਿਣਾ ਜੀ ਨੇ ਇੱਕ ਪਲ ਵੀ ਲਈ ਵੀ ਨਹੀਂ ਸੋਚਿਆ। ਉਹ ਜਿਹੜੀ ਪੰਡ ਸੀ ਉਹ ਆਪਣੇ ਸਿਰ ਤੇ ਚੁੱਕ ਲਈ, ਵਿੱਚੋਂ ਹੁਣ ਜਿਹੜਾ ਗਾਰੇ ਵਾਲਾ ਪਾਣੀ ਉਹ ਟਪਕ ਰਿਹਾ ਪੰਡ 'ਚੋਂ। ਸਾਰੇ ਜਿਹੜੇ ਵਸਤਰ ਪਾਏ ਸਨ, ਕੱਪੜੇ, ਉਹ ਸਾਰੇ ਖਰਾਬ ਹੋ ਗਏ ਗਾਰੇ ਨਾਲ। ਜਿਹੜੀ ਦਸਤਾਰ ਸੀ ਉਹ ਵੀ ਲਿਬੜ ਗਈ ਗਾਰੇ ਨਾਲ। ਪੰਡ ਚੁੱਕੀ ਲੈ ਕੇ ਆ ਗਏ ਜਿੱਥੇ ਬਹੁਤ ਸਾਰੇ ਪਸ਼ੂ ਰੱਖੇ ਹੋਏ ਸਨ ਕਰਤਾਰਪੁਰ ਸਾਹਿਬ 'ਚ, ਲਿਆ ਕੇ ਪੰਡ ਉੱਤੇ ਪਸ਼ੂਆਂ ਦੇ ਕੋਲ ਸੱਟਤੀ। ਤੇ ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਆਏ ਤੇ ਮਾਤਾ ਸੁਲੱਖਣੀ ਜੀ ਨੇ ਵੇਖਿਆ ਵੀ ਭਾਈ ਲਹਿਣਾ ਜੀ ਦੀ ਸਾਰੀ ਦਸਤਾਰ ਔਰ ਸਾਰੇ ਕੱਪੜੇ ਉਹਨਾਂ ਦੇ ਚਿੱਕੜ ਨਾਲ ਲਿਬੜੇ ਹੋਏ, ਔਰ ਉਹਨਾਂ ਨੇ ਵੇਖ ਵੀ ਲਿਆ ਜਦੋਂ ਪੰਡ ਲੈ ਕੇ ਆ ਰਹੇ ਸੀ। ਤੇ ਮਾਤਾ ਸੁਲੱਖਣੀ ਜੀ ਨੇ ਕਿਹਾ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ, ਗੁਰੂ ਜੀ ਇਹ ਪੰਡ ਕਿਸੇ ਹੋਰ ਸੇਵਾਦਾਰ ਨੂੰ ਚੁਕਾ ਦਿੰਦੇ ਜਿਹੜੇ ਸਾਰੇ ਲੱਗੇ ਹੋਏ ਸਨ। ਭਾਈ ਲਹਿਣਾ ਜੀ ਤੇ ਅੱਜ ਹਾਲੇ ਘਰੋਂ ਆਏ ਨੇ, ਉਹਨਾਂ ਨੇ ਵੇਖੋ ਕਿੱਡੇ ਸੋਹਣੇ ਕੱਪੜੇ ਪਾਏ ਹੋਏ ਸੀ, ਕਿੱਡੀ ਸੋਹਣੀ ਦਸਤਾਰ ਬੰਨੀ ਸੀ, ਤੇ ਤੁਸੀਂ ਉਹਨਾਂ ਨੂੰ ਗਾਰੇ ਵਾਲੀ ਪੰਡ ਚੁਕਾਤੀ।
ਗੁਰੂ ਨਾਨਕ ਦੇਵ ਸਾਹਿਬ ਮੁਸਕਰਾਏ ਤੇ ਬਚਨ ਕੀਤਾ ਸੁਲੱਖਣੀਏ, ਆ ਜਿਹੜੀ ਤੈਨੂੰ ਨਦੀਨ ਵਾਲੀ ਪੰਡ ਨਜ਼ਰ ਆਈ ਹੈ ਨਾ, ਇਹ ਨਦੀਨ ਵਾਲੀ ਪੰਡ ਨਹੀਂ, ਸਾਨੂੰ ਤਾਂ ਇਹਨਾਂ ਦੇ ਸਿਰ ਤੇ ਗੁਰਿਆਈ ਗੱਦੀ ਦਾ ਛਤਰ ਝੂਲਦਾ ਹੋਇਆ ਦਿਸ ਰਿਹਾ ਹੈ। ਜਿਹੜਾ ਇਹਨਾਂ ਦੇ ਕੱਪੜਿਆਂ ਤੇ ਤੁਹਾਨੂੰ ਗਾਰਾ ਦਿਸਿਆ ਨਾ, ਸਾਨੂੰ ਗਾਰੇ ਦੇ ਛਿੱਟੇ ਨਹੀਂ ਨਜ਼ਰ ਆਉਂਦੇ, ਸਾਨੂੰ ਤਾਂ ਚੰਦਨ ਕਪੂਰ ਦੇ ਛਿੱਟੇ ਇਹਨਾਂ ਦੇ ਵਸਤਰਾਂ ਤੇ ਨਜ਼ਰ ਆ ਰਹੇ ਨੇ। ਸਾਨੂੰ ਤੇ ਫੁੱਲਾਂ ਦੀ ਵਰਖਾ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਪਹਿਲਾਂ ਹੀ ਵੇਖ ਲਿਆ ਸੀ ਵੀ ਗੁਰਿਆਈ ਗੱਦੀ ਦੇ ਯੋਗ ਨੇ ਭਾਈ ਲਹਿਣਾ ਜੀ। ਹਰ ਹੁਕਮ, ਜਿਹੜਾ ਵੀ ਹੁਕਮ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਕੀਤਾ, ਭਾਈ ਲਹਿਣਾ ਜੀ ਨੇ ਕਦੇ ਵੀ ਨਹੀਂ ਟਾਲਿਆ। ਇੱਕ ਦਿਨ ਗੁਰੂ ਨਾਨਕ ਦੇਵ ਸਾਹਿਬ, ਸਾਰੇ ਉੱਥੇ ਸਿੱਖ ਬੈਠੇ ਹੋਏ ਨੇ, ਭਾਈ ਲਹਿਣਾ ਜੀ ਵੀ ਬੈਠੇ ਹੋਏ ਨੇ, ਤੇ ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ ਬਈ ਕਿੰਨਾ ਕੁ ਦਿਨ ਜਿਹੜਾ ਉਹ ਲੰਘ ਗਿਆ, ਕਿੰਨਾ ਬਾਕੀ ਰਹਿ ਗਿਆ। ਕੋਈ ਕਹਿਣ ਲੱਗਾ ਸੱਚੇ ਪਾਤਸ਼ਾਹ ਦੁਪਹਿਰ ਹੋ ਗਈ ਹੈ, ਕੋਈ ਸੂਰਜ ਨੂੰ ਵੇਖ ਕੇ ਕਹਿਣ ਲੱਗਾ ਮਹਾਰਾਜ ਇੰਨੀਆਂ ਘੜੀਆਂ ਲੰਘ ਗਿਆ, ਇੰਨੀਆਂ ਘੜੀਆਂ ਰਹਿ ਗਿਆ। ਭਾਈ ਲਹਿਣੇ ਨੇ ਨਾ ਸੂਰਜ ਵੱਲ ਵੇਖਿਆ, ਨਾ ਪਰਛਾਵੇਂ ਵੱਲ ਵੇਖਿਆ, ਹੱਥ ਜੋੜ ਕੇ ਕਹਿਣ ਲੱਗੇ ਮਹਾਰਾਜ ਮੈਂ ਤੇ ਇੰਨਾ ਜਾਣਦਾ, ਤੇਰੇ ਹੁਕਮ ਦੇ ਵਿੱਚ ਜਿੰਨਾ ਲੰਘਿਆ ਵਧੀਆ ਲੰਘ ਗਿਆ, ਔਰ ਬਾਕੀ ਜਿਹੜਾ ਰਹਿ ਗਿਆ ਉਹ ਵੀ ਤੇਰੇ ਹੁਕਮ ਦੇ ਵਿੱਚ ਹੀ ਲੰਘਣਾ ਹੈ। ਇੱਕ ਦਿਨ ਰਾਤ ਨੂੰ, ਅੱਧੀ ਰਾਤ ਦਾ ਸਮਾਂ ਸੀ, ਗੁਰੂ ਨਾਨਕ ਦੇਵ ਸਾਹਿਬ ਬਿਰਾਜਮਾਨ, ਹੋਰ ਵੀ ਸਾਰੇ ਸੇਵਾਦਾਰ ਗੁਰਸਿੱਖ ਪਿਆਰੇ ਲੇਟੇ ਹੋਏ, ਭਾਈ ਲਹਿਣਾ ਜੀ ਵੀ ਲੇਟੇ ਹੋਏ। ਅੱਧੀ ਰਾਤ ਨੂੰ ਗੁਰੂ ਨਾਨਕ ਦੇਵ ਸਾਹਿਬ ਜਾਗ ਪਏ, ਆਵਾਜ਼ ਦਿੱਤੀ, ਕਹਿਣ ਲੱਗੇ ਵੇਖੋ ਰਾਤ ਕਿੰਨੀ ਕੁ ਲੰਘ ਗਈ ਹੈ, ਕਿੰਨੀ ਕੁ ਰਹਿ ਗਈ ਹੈ। ਸਾਰੇ ਜਣੇ ਖੜੇ ਹੋ ਗਏ, ਕੋਈ ਚੰਦਰਮਾ ਵੱਲ ਵੇਖਦਾ ਹੈ, ਕੋਈ ਤਾਰਿਆਂ ਵੱਲ ਵੇਖਦਾ ਹੈ ਵੀ ਕਿੰਨੀ ਕੁ ਰਹਿ ਗਈ ਹੋਣੀ ਹੈ, ਕਿੰਨੀ ਕੁ ਲੰਘ ਗਈ ਹੈ। ਕਿਸੇ ਨੇ ਕਿਹਾ ਮਹਾਰਾਜ 2 ਪੈਰ ਰਹਿ ਗਈ ਹੈ, ਕਿਸੇ ਨੇ ਕਿਹਾ 1 ਪੈਰ ਰਹਿ ਗਈ ਹੈ। ਤੇ ਗੁਰੂ ਨਾਨਕ ਦੇਵ ਸਾਹਿਬ ਨੇ ਆਵਾਜ਼ ਦਿੱਤੀ, ਲਹਿਣਿਆ ਤੂੰ ਨਹੀਂ ਬੋਲਿਆ, ਤੂੰ ਵੀ ਦੱਸ ਦੇ ਕਿੰਨੀ ਕੁ ਰਾਤ ਰਹਿ ਗਈ, ਕਿੰਨੀ ਕੁ ਲੰਘ ਗਈ। ਤੇ ਭਾਈ ਲਹਿਣਾ ਜੀ ਉਸੇ ਟਾਈਮ ਬੋਲੇ, ਕਹਿੰਦੇ ਮਹਾਰਾਜ ਤੇਰੇ ਹੁਕਮ ਤੋਂ ਬਾਹਰ ਥੋੜ੍ਹੀ ਹੈ ਕੋਈ ਰਾਤ, ਤੇਰੇ ਹੁਕਮ ਤੋਂ ਬਾਹਰ ਥੋੜ੍ਹਾ ਕੋਈ ਦਿਨ, ਤੂੰ ਸਭ ਜਾਣਦਾ ਹੈ, ਤੈਨੂੰ ਸਭ ਪਤਾ ਹੈ। ਜਿੰਨੀ ਕੁ ਤੂੰ ਲੰਘਾਈ ਹੈ ਤੇਰੇ ਹੁਕਮ 'ਚ ਲੰਘ ਗਈ ਹੈ ਰਾਤ, ਤੇ ਜਿੰਨੀ ਕੁ ਰਹਿ ਗਈ ਹੈ ਉਹ ਵੀ ਤੇਰੇ ਹੁਕਮ ਦੇ ਵਿੱਚ ਲੰਘਣੀ ਹੈ। ਉਹਨਾਂ ਨੇ ਨਾ ਤਾਰਿਆਂ ਵੱਲ ਵੇਖਿਆ, ਨਾ ਚੰਦਰਮਾ ਵੱਲ ਵੇਖਿਆ, ਕੁਛ ਨਹੀਂ ਵੇਖਿਆ। ਇੰਨਾ ਵਿਸ਼ਵਾਸ, ਇੰਨਾ ਗਹਿਰਾ ਭਰੋਸਾ ਵੀ ਸੱਚੇ ਪਾਤਸ਼ਾਹ ਤੇਰੇ ਹੁਕਮ 'ਚ ਹੀ ਹੈ ਦਿਨ ਰਾਤ, ਤੇਰੇ ਹੁਕਮ 'ਚੋਂ ਬਾਹਰ ਥੋੜ੍ਹੀ ਹੈ। ਇਹ ਸੀ ਹੁਕਮ ਮੰਨਣਾ। ਤੇ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਜਿੰਨੇ ਸਾਲ ਉਹ ਕਰਤਾਰਪੁਰ 'ਚ ਰਹੇ, ਜਦੋਂ ਵੀ ਸਤਿਗੁਰ ਨੇ ਕੋਈ ਹੁਕਮ ਕੀਤਾ ਸਭ ਤੋਂ ਅੱਗੇ। ਔਰ ਫਿਰ ਜਦੋਂ ਉਹ ਸਮਾਂ ਆਇਆ ਗੁਰਿਆਈ ਗੱਦੀ ਦੇਣ ਦਾ, ਤੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਨਾ ਇੱਕ ਵੱਖਰਾ ਹੀ ਵੇਸ ਧਾਰਨ ਕਰ ਲਿਆ, ਧਾਨਕ ਰੂਪ ਉਹਨਾਂ ਨੇ ਧਾਰਨ ਕਰ ਲਿਆ। ਪਾਟੇ ਪੁਰਾਣੇ ਕੱਪੜੇ ਪਾ ਲਏ, ਨਾਲ ਕੁਛ ਕੂਕਰ ਮਗਰ ਲਾ ਲਏ, ਔਰ ਆਪਣੇ ਵਸਤਰਾਂ ਦੇ ਖੀਸੇ ਦੇ ਵਿੱਚ ਕੁਝ ਪੈਸੇ ਹੀਰੇ ਮੋਤੀ ਪਾ ਲਏ, ਹੱਥ ਵਿੱਚ ਇੱਕ ਡੰਡਾ ਫੜ ਲਿਆ, ਕੁਤਕਾ ਫੜ ਲਿਆ, ਤੇ ਨਗਰ ਤੋਂ ਬਾਹਰ ਨਿਕਲ ਪਏ, ਸ਼ਮਸ਼ਾਨ ਘਾਟ ਵੱਲ ਚੱਲ ਪਏ। ਰੌਲਾ ਪੈ ਗਿਆ ਵੀ ਗੁਰੂ ਨਾਨਕ ਦੇਵ ਸਾਹਿਬ ਜੀ ਇਹ ਕਿਹੜਾ ਕੌਤਕ ਵਰਤਾ ਰਹੇ ਨੇ, ਵੀ ਮਗਰ ਸਾਰੇ ਕੂਕਰ ਉਹਨਾਂ ਦੇ ਚੱਲ ਰਹੇ ਨੇ, ਔਰ ਵਸਤਰ ਵੀ ਅਜੀਬ ਤਰ੍ਹਾਂ ਦੇ, ਹੱਥ ਵਿੱਚ ਕੁਤਕਾ ਫੜਿਆ। ਬਹੁਤ ਸਾਰੀ ਭੀੜ ਮਗਰ ਚੱਲ ਪਈ, ਬਾਬਾ ਬੁੱਢਾ ਸਾਹਿਬ ਜੀ, ਭਾਈ ਲਹਿਣਾ ਜੀ, ਹੋਰ ਵੀ ਬਹੁਤ ਸਾਰੇ ਗੁਰਮੁਖ ਪਿਆਰੇ ਅੱਗੇ ਸਤਿਗੁਰੂ, ਮਗਰ ਇਹ ਸਾਰੇ ਗੁਰਮੁਖ ਪਿਆਰੇ ਸੰਗਤ। ਗੁਰੂ ਨਾਨਕ ਦੇਵ ਸਾਹਿਬ ਜੀ ਨੇ ਨਾ ਆਪਣੇ ਖੀਸੇ ਦੇ ਵਿੱਚੋਂ ਕੁਝ ਹੀਰੇ ਮੋਤੀ ਕੱਢੇ, ਪਿਛਾਂ ਸੁੱਟੇ। ਜਿਹੜੇ ਸਾਡੇ ਵਰਗੇ ਸੀ ਉਹ ਹੀਰੇ ਮੋਤੀ ਲੈ ਕੇ ਹੀ ਵਾਪਸ ਮੁੜ ਗਏ। ਉਹ ਕਹਿਣ ਲੱਗੇ ਵੀ ਅਸਾਂ ਹੋਰ ਕੀ ਲੈਣਾ ਗੁਰੂ ਸਾਹਿਬ ਕੋਲੋਂ, ਜੋ ਚਾਹੀਦਾ ਸੀ ਉਹ ਮਿਲ ਗਿਆ। ਅਸੀਂ ਵੀ ਤੇ ਇੰਝ ਹੀ ਕਰਦੇ ਹਾਂ ਨਾ, ਵੀ ਥੋੜ੍ਹਾ ਜਦੋਂ ਸਾਡੀਆਂ ਜ਼ਰੂਰਤਾਂ ਪੂਰੀਆਂ ਹੋ ਜਾਂਦੀਆਂ ਨੇ, ਜਦੋਂ ਸਾਡੀ ਮੰਗ ਹੁੰਦੀ ਹੈ, ਉਦੋਂ ਅਸੀਂ ਅੰਦਰੋਂ ਅਰਦਾਸ ਕਰਦੇ ਹਾਂ, ਦਿਲ ਤੋਂ ਅਰਦਾਸ ਕਰਦੇ ਹਾਂ, ਪਾਠ ਵੀ ਕਰਦੇ ਹਾਂ, ਗੁਰੂ ਘਰ ਵੀ ਜਾਂਦੇ ਹਾਂ, ਸੇਵਾ ਵੀ ਕਰਦੇ ਹਾਂ, ਘਰ 'ਚ ਅਖੰਡ ਪਾਠ ਸਾਹਿਬ ਵੀ ਰਖਵਾਉਂਦੇ ਹਾਂ, ਸਭ ਕੁਝ ਕਰਦੇ ਹਾਂ। ਪਰ ਜਦੋਂ ਸੁੱਖ ਆ ਜਾਂਦਾ ਨਾਲ ਦੀ ਨਾਲ ਭੁੱਲ ਜਾਂਦੇ ਹਾਂ। ਉਦੋਂ ਅਸੀਂ ਕਹਿਣ ਲੱਗ ਪੈਂਦੇ ਹਾਂ ਵੀ ਇਹ ਸਾਰਾ ਕੁਝ ਮੇਰੇ ਕਰਕੇ ਹੋਇਆ, ਮੇਰੀ ਮਿਹਨਤ ਕਰਕੇ ਹੋਇਆ, ਮੇਰੀ ਕੋਸ਼ਿਸ਼ ਕਰਕੇ ਹੋਇਆ। ਜਿਹੜੇ ਸਾਡੇ ਵਰਗੇ ਸੀ ਉਹ ਹੀਰੇ ਮੋਤੀ ਲੈ ਕੇ ਵਾਪਸ ਮੁੜ ਗਏ,
ਤੇ ਗੁਰੂ ਨਾਨਕ ਦੇਵ ਸਾਹਿਬ ਥੋੜਾ ਹੋਰ ਅੱਗੇ ਚੱਲੇ, ਜਿਹੜੇ ਪੈਸੇ ਸੀ ਨਾ ਉਹਨਾਂ ਦੀ ਖੀਸੇ ਦੇ ਵਿੱਚ ਮਹਾਰਾਜ ਨੇ ਉਹ ਵੀ ਕੱਢੇ, ਪਿਛਾਂ ਨੂੰ ਸੁੱਟਤੇ। ਕੁਝ ਨੇ ਵਿੱਚੋਂ ਪੈਸੇ ਚੁੱਕੇ ਉਹ ਲੈ ਕੇ ਚਲੇ ਗਏ, ਕਿਉਂਕਿ ਸਤਿਗੁਰੂ ਕੁੱਤਕੇ ਮਾਰਨ ਲੱਗ ਪਏ, ਸਭ ਨੂੰ ਪਿਛਾਂ ਮੋੜਤਾ। ਬਾਬਾ ਬੁੱਢਾ ਸਾਹਿਬ ਤੇ ਭਾਈ ਲਹਿਣਾ ਜੀ ਆ ਰਹੇ ਨੇ, ਸਤਿਗੁਰੂ ਨੇ ਕੁੱਤਕੇ ਮਾਰੇ, ਬਾਬਾ ਬੁੱਢਾ ਸਾਹਿਬ ਜੀ ਵੀ ਰੁਕ ਗਏ, ਪਰ ਭਾਈ ਲਹਿਣਾ ਜੀ ਫਿਰ ਵੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਮਗਰ ਕਾਫੀ ਅੱਗੇ ਚਲੇ ਗਏ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਪਿਛਾਂ ਰੋਕ ਕੇ ਵੇਖਿਆ, ਪਿੱਛੇ ਇਕੱਲੇ ਭਾਈ ਲਹਿਣਾ ਜੀ ਰਹਿ ਗਏ, ਸਾਰੇ ਚਲੇ ਗਏ। ਤੇ ਗੁਰੂ ਨਾਨਕ ਦੇਵ ਸਾਹਿਬ ਨੇ ਖੜ ਕੇ ਪੁੱਛਿਆ, ਲਹਿਣਿਆ ਸਾਰੇ ਤੁਰ ਗਏ, ਤੂੰ ਕਿਉਂ ਨਹੀਂ ਗਿਆ? ਤੈਨੂੰ ਹੀਰੇ ਮੋਤੀ ਨਜ਼ਰ ਨਹੀਂ ਆਏ ਰਸਤੇ 'ਚ ਪਏ? ਤੈਨੂੰ ਪੈਸਿਆਂ ਦੀ ਲੋੜ ਨਹੀਂ ਸੀ? ਤੈਨੂੰ ਕੁੱਤਕੇ ਵੀ ਮਾਰੇ ਕਿ ਤੈਨੂੰ ਦਰਦ ਨਹੀਂ ਹੋਇਆ? ਕਿਉਂ ਨਹੀਂ ਗਿਆ? ਨਾ ਤੂੰ ਸੁੱਖ ਦੀ ਪਰਵਾਹ ਕੀਤੀ, ਨਾ ਤੂੰ ਦੁੱਖ ਦੀ ਪਰਵਾਹ ਕੀਤੀ। ਇਹਦੇ 'ਚੋਂ ਸਾਨੂੰ ਇਹ ਵੀ ਸਿੱਖਣ ਵਾਸਤੇ ਮਿਲਦਾ ਹੈ, ਕਈਆਂ ਨੂੰ ਸੁੱਖ ਮਿਲੇ ਉਹ ਛੱਡ ਗਏ, ਤੇ ਕਈਆਂ ਨੂੰ ਦੁੱਖ ਮਿਲੇ ਉਹ ਵੀ ਛੱਡ ਗਏ। ਕਈ ਵਾਰੀ ਸੁੱਖ ਵੀ ਬੰਦੇ ਨੂੰ ਤੋੜ ਦਿੰਦਾ ਤੇ ਕਈ ਵਾਰੀ ਦੁੱਖ ਵੀ ਬੰਦੇ ਨੂੰ ਨਾਸਤਕ ਬਣਾ ਦਿੰਦਾ। ਤੇ ਭਾਈ ਲਹਿਣਾ ਜੀ ਨੇ ਹੱਥ ਜੋੜ ਲਏ, ਕਹਿੰਦੇ ਸੱਚੇ ਪਾਤਸ਼ਾਹ, ਉਹਨਾਂ ਦੇ ਘਰ-ਬਾਰ ਸੀ ਉਹ ਚਲੇ ਗਏ, ਮੇਰਾ ਘਰ ਵੀ ਤੂੰ ਹੈ, ਮੇਰਾ ਪਰਿਵਾਰ ਵੀ ਤੂੰ ਹੈ, ਮੇਰੀ ਸਾਰੀ ਦੁਨੀਆ ਵੀ ਤੂੰ ਹੈ, ਮੇਰਾ ਸਭ ਕੁਝ ਤੂੰ ਹੈ। ਹੁਣ ਦੱਸ ਮੈਂ ਤੈਨੂੰ ਛੱਡ ਕੇ ਕਿੱਥੇ ਜਾਵਾਂ? ਮੇਰਾ ਹੋਰ ਕੋਈ ਥਾਂ ਨਹੀਂ। ਤੇ ਗੁਰੂ ਨਾਨਕ ਦੇਵ ਸਾਹਿਬ ਨੇ ਗਲਵੱਕੜੀ 'ਚ ਲੈ ਲਿਆ। ਸਤਿਗੁਰੂ ਕਹਿਣ ਲੱਗੇ, ਲੈਣਿਆ ਜੇ ਤੇਰਾ ਕੋਈ ਨਹੀਂ ਨਾ, ਜੇ ਤੇਰੇ ਲਈ ਮੈਂ ਹੀ ਸਭ ਕੁਝ ਹਾਂ, ਤੇ ਯਾਦ ਰੱਖੀ ਫਿਰ ਮੇਰੀ ਜੋਤ ਲਈ ਵੀ ਹੋਰ ਕੋਈ ਟਿਕਾਣਾ ਤੇਰੇ ਬਿਨਾਂ ਨਹੀਂ ਹੋ ਸਕਦਾ। ਮੇਰੀ ਜੋਤ ਵੀ ਕਿਸੇ ਇਸ ਤਰ੍ਹਾਂ ਦੀ ਸਰੀਰ ਦੀ ਭਾਲ ਵਿੱਚ ਸੀ ਜਿੱਥੇ ਜੋਤ ਟਿਕਾਈ ਜਾ ਸਕੇ, ਔਰ ਇਸ ਤਰ੍ਹਾਂ ਦਾ ਸਰੀਰ ਮਿਲੇ ਜੋ ਹੁਕਮ ਵਿੱਚ ਰਹਿੰਦਾ ਹੋਵੇ, ਜੋ ਰਜਾ 'ਚ ਰਹਿੰਦਾ ਹੋਵੇ, ਜੋ ਦੁੱਖਾਂ ਸੁੱਖਾਂ ਤੋਂ ਉੱਪਰ ਹੋਵੇ, ਜੋ ਪਰਮਾਤਮਾ ਨਾਲ ਜੁੜਿਆ ਹੋਵੇ। ਗੁਰੂ ਨਾਨਕ ਦੇਵ ਸਾਹਿਬ ਨੇ ਭਾਈ ਲਹਿਣਾ ਜੀ ਨੂੰ ਗਲਵੱਕੜੀ 'ਚ ਲੈ ਲਿਆ। ਲਹਿਣੇ ਸੇ ਅੰਗਦ ਸੇ ਅੱਲਾਹ ਕਰ ਦਿਆ। ਇੱਕ ਸ਼ਾਇਰ ਕਹਿੰਦਾ ਵੀ ਭਾਈ ਲਹਿਣੇ ਤੋਂ ਗੁਰੂ ਅੰਗਦ ਬਣਾਤਾ ਤੇ ਗੁਰੂ ਅੰਗਦ ਦੇਵ ਜੀ ਤੋਂ ਅੱਲਾ ਹੀ ਬਣਾਤਾ, ਰੱਬ ਹੀ ਬਣਾਤਾ। ਗੁਰੂ ਨਾਨਕ ਦੇਵ ਸਾਹਿਬ ਜੀ ਨੇ ਇਸ ਤਰ੍ਹਾਂ ਦੀ ਬਖਸ਼ਿਸ਼ ਕੀਤੀ। ਗੁਰਿਆਈ ਗੱਦੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਭਾਈ ਲਹਿਣਾ ਜੀ ਨੂੰ ਦਿੱਤੀ, ਔਰ ਬੜੀ ਪਰਖ ਕੇ ਦਿੱਤੀ। ਬੜੇ ਸਾਲ ਗੁਰੂ ਨਾਨਕ ਦੇਵ ਸਾਹਿਬ ਪਰਖ ਕਰਦੇ ਰਹੇ। ਜਦੋਂ ਵੀ ਹੁਕਮ ਕੀਤਾ ਭਾਈ ਲਹਿਣਾ ਜੀ ਸਭ ਤੋਂ ਅੱਗੇ ਨਜ਼ਰ ਆਏ। ਸੋ ਗੁਰਮੁਖ ਪਿਆਰਿਓ, ਜੇ ਹੁਕਮ 'ਚ ਰਹਿਣ ਦੀ ਜਾਚ ਸਿੱਖਣੀ ਹੋਵੇ ਤੇ ਗੁਰੂ ਅੰਗਦ ਦੇਵ ਸਾਹਿਬ ਜੀ ਤੋਂ ਮਹਾਨ ਜੀਵਨ ਕੋਈ ਹੋਰ ਨਹੀਂ ਹੋ ਸਕਦਾ ਵੀ ਉਹਨਾਂ ਨੇ ਆਪਣਾ ਪੂਰਾ ਜੀਵਨ ਕਿਵੇਂ ਹੁਕਮ ਦੇ ਵਿੱਚ ਲੰਘਾਇਆ। ਔਰ ਸਾਡੇ ਜੀਵਨ 'ਚ ਜਿਹੜੀ ਅੱਜ ਸਭ ਤੋਂ ਵੱਡੀ ਘਾਟ ਹੈ ਨਾ, ਉਹ ਹੈ ਹੁਕਮ 'ਚੋਂ ਬਾਹਰ ਹੋਣ ਦੀ ਘਾਟ। ਜਪਜੀ ਸਾਹਿਬ ਦੀਆਂ ਜਿਹੜੀਆਂ ਪਹਿਲੀਆਂ 3 ਪੌੜੀਆਂ ਨੇ ਨਾ, ਉਹਨਾਂ 'ਚ ਹੁਕਮ ਦੀ ਉਹੀ ਗੱਲ ਕੀਤੀ ਹੈ। ਜੇ ਸਾਨੂੰ ਹੁਕਮ ਸਮਝ ਆ ਗਿਆ ਤੇ ਸਾਡੇ ਸਾਰੇ ਦੁੱਖ ਮੁੱਕ ਜਾਣਗੇ, ਸਾਡੇ ਸਾਰੇ ਝਗੜੇ ਹੀ ਮੁੱਕ ਜਾਣਗੇ। ਕਿਉਂਕਿ ਅਸੀਂ ਹਰ ਵੇਲੇ ਆਪਣੇ ਅੰਦਰ ਲੜਦੇ ਰਹਿੰਦੇ ਹਾਂ, ਝਗੜਦੇ ਰਹਿੰਦੇ ਹਾਂ, ਦੁਖੀ ਹੁੰਦੇ ਰਹਿੰਦੇ ਹਾਂ। ਉਹਦਾ ਕਾਰਨ ਇਹ ਹੈ ਕਿਉਂਕਿ ਅਸੀਂ ਪਰਮਾਤਮਾ ਦੇ ਹੁਕਮ 'ਚੋਂ ਬਾਹਰ ਹੋ ਕੇ ਜਾਣਾ ਚਾਹੁੰਦੇ ਹਾਂ। ਪਰ ਨਹੀਂ ਪਿਆਰਿਓ, ਜੇ ਜਿਹਨੂੰ ਹੁਕਮ 'ਚ ਰਹਿਣਾ ਆ ਗਿਆ ਉਹਦਾ ਜੀਵਨ ਬਦਲ ਗਿਆ। ਭਾਈ ਗੁਰਦਾਸ ਜੀ ਦੀ ਨਾ ਇੱਕ ਬੜੀ ਪਿਆਰੀ ਪੌੜੀ ਹੈ, ਉਹਨਾਂ ਨੇ ਬੜਾ ਸੋਹਣਾ ਸਮਝਾਇਆ, ਜਰਾ ਗੌਰ ਨਾਲ ਸੁਣਿਓ। ਭਾਈ ਗੁਰਦਾਸ ਜੀ ਕਹਿੰਦੇ ਨੇ, ਵਰਤਮਾਨ ਵਿੱਚ ਵਰਤਦਾ ਹੋਵਨਹਾਰ ਸੋਈ ਪਰਵਾਣਾ। ਜਿਹੜਾ ਰੱਬ ਦਾ ਪਿਆਰਾ ਹੈ ਨਾ, ਉਹ ਵਰਤਮਾਨ ਵਿੱਚ ਰਹਿੰਦਾ, ਅੱਜ ਵਿੱਚ ਰਹਿੰਦਾ। ਪਰ ਅਸੀਂ ਤੇ ਕੱਲ ਵਿੱਚ ਜਿਉਂਦੇ ਹਾਂ, ਜਾਂ ਅਸੀਂ ਬੀਤ ਚੁੱਕੀਆਂ ਮੈਮਰੀਆਂ ਦੇ ਵਿੱਚ ਗਵਾਚੇ ਰਹਿੰਦੇ ਹਾਂ, ਯਾਦਾਂ 'ਚ, ਜਾਂ ਇਮੈਜੀਨੇਸ਼ਨ 'ਚ ਗਵਾਚੇ ਰਹਿੰਦੇ ਹਾਂ, ਆਉਣ ਵਾਲੇ ਭਵਿੱਖ ਬਾਰੇ ਸੋਚਦੇ ਰਹਿੰਦੇ ਹਾਂ। ਜਿਹੜਾ ਅੱਜ ਹੈ ਨਾ, ਵਰਤਮਾਨ ਹੈ, ਇਹ ਬੜਾ ਛੋਟਾ ਹੈ। ਵੈਸੇ ਤਾਂ ਵਰਤਮਾਨ ਨੂੰ ਇੰਨਾ ਕੀ ਸਮਝਿਆ ਜਾਂਦਾ ਵੀ ਇਹ 2 ਤੋਂ 3 ਸੈਕਿੰਡ ਦਾ ਹੈ। ਜਿਵੇਂ ਤੁਸੀਂ ਹੁਣ ਕਥਾ 'ਚ ਇੱਕ ਲਾਈਨ ਸੁਣੀ ਨਾ, ਬਸ ਇਹ ਵਰਤਮਾਨ ਹੈ। ਹੁਣ ਜਿਹੜੀ ਲਾਈਨ ਬੋਲਤੀ ਇਹ ਵੀ ਭੂਤਕਾਲ ਬਣ ਗਈ, ਇਹ ਵੀ ਪਿੱਛੇ ਰਹਿ ਗਈ। ਤੁਸੀਂ ਸੁਣ ਕੇ ਹੈਰਾਨ ਹੋਵੋਗੇ। ਜੇ ਅਸੀਂ ਇਸ ਚੀਜ਼ ਨੂੰ ਹੋਰ ਗਹਿਰਾਈ ਨਾਲ ਸਮਝਣਾ ਹੋਵੇ, ਅਸੀਂ ਧਰਤੀ ਤੇ ਰਹਿੰਦੇ ਹਾਂ,
ਤੇ ਸਾਡੇ ਮਨ 'ਚ ਭੁਲੇਖਾ ਹੈ ਬਈ ਅਸੀਂ ਉਦੋਂ ਹੀ ਇਸ ਧਰਤੀ ਤੇ ਸਫ਼ਰ ਕਰਦੇ ਹਾਂ ਜਦੋਂ ਕਾਰ 'ਚ ਬੈਠੇ ਹੁੰਦੇ ਹਾਂ, ਬੱਸ 'ਚ ਬੈਠੇ ਹੁੰਦੇ ਹਾਂ, ਟ੍ਰੇਨ 'ਚ ਬੈਠੇ ਹੁੰਦੇ ਹਾਂ, ਸਾਈਕਲ ਚਲਾ ਰਹੇ ਹੁੰਦੇ ਹਾਂ, ਮੋਟਰਸਾਈਕਲ ਚਲਾ ਰਹੇ ਹੁੰਦੇ ਹਾਂ। ਗੌਰ ਕਰਿਓ, ਪਰ ਸਾਧ ਸੰਗਤ ਅਸੀਂ ਇਸ ਧਰਤੀ ਤੇ ਰਹਿੰਦੇ ਦਿਨ ਰਾਤ ਸਫ਼ਰ ਕਰ ਰਹੇ ਹਾਂ। ਜਦੋਂ ਅਸੀਂ ਰਾਤ ਨੂੰ ਸੁੱਤੇ ਵੀ ਹੁੰਦੇ ਹਾਂ ਨਾ, ਉਦੋਂ ਵੀ ਸਾਡੀ ਧਰਤੀ ਸੂਰਜ ਦੇ ਦੁਆਲੇ ਪ੍ਰਤੀ ਸੈਕਿੰਡ 30 ਕਿਲੋਮੀਟਰ ਦਾ ਸਫ਼ਰ ਜਿਹੜਾ ਉਹ ਕਰ ਰਹੀ ਹੁੰਦੀ ਹੈ। ਸਾਇੰਸ ਕਹਿੰਦੀ ਹੈ ਵੀ ਜਿਹੜੀ ਸਾਡੀ ਧਰਤੀ ਹੈ ਸੂਰਜ ਦੇ ਦੁਆਲੇ ਘੁੰਮ ਰਹੀ ਹੈ, ਇੱਕ ਤੇ ਇੱਕੋ ਜਗ੍ਹਾ ਹੀ ਘੁੰਮ ਰਹੀ ਹੈ, ਜਿਹਨੂੰ ਜਦੋਂ ਦਿਨ ਰਾਤ ਜਿੱਥੋਂ ਬਣਦਾ ਹੈ ਤੇ ਜਿੱਥੋਂ ਇੱਕ ਪੂਰੇ ਸਾਲ ਦੇ ਵਿੱਚ ਚੱਕਰ ਪੂਰਾ ਕਰਦੀ ਹੈ। 365 ਦਿਨ ਤੇ 6 ਘੰਟਿਆਂ 'ਚ ਜਿਹੜਾ ਪੂਰਾ ਚੱਕਰ ਹੁੰਦਾ ਇੱਕ ਸਾਲ 'ਚ ਸੂਰਜ ਦੇ ਦੁਆਲੇ, ਧਰਤੀ ਦੀ ਰਫ਼ਤਾਰ ਜਿਹੜੀ ਹੈ ਉਹ ਪ੍ਰਤੀ ਸੈਕਿੰਡ 30 ਕਿਲੋਮੀਟਰ ਹੈ। ਤੇ 1 ਘੰਟੇ ਵਿੱਚ ਧਰਤੀ ਸੂਰਜ ਦੇ ਦੁਆਲੇ ਜਿਹੜਾ ਸਫ਼ਰ ਕਰ ਰਹੀ ਹੈ ਨਾ, 1,08,000 ਕਿਲੋਮੀਟਰ ਧਰਤੀ 1 ਘੰਟੇ 'ਚ ਕੱਢ ਦਿੰਦੀ ਹੈ ਸੂਰਜ ਦੇ ਦੁਆਲੇ ਜਿਹੜਾ ਚੱਕਰ ਲਾ ਰਹੀ ਹੈ। 1,08,000 ਕਿਲੋਮੀਟਰ ਪ੍ਰਤੀ ਘੰਟਾ। ਪਰ ਸਾਨੂੰ ਪਤਾ ਨਹੀਂ ਲੱਗਦਾ ਕਿਉਂਕਿ ਸਾਰੀ ਧਰਤੀ ਘੁੰਮ ਰਹੀ ਹੈ। ਸਾਡਾ ਘਰ, ਸ਼ਹਿਰ, ਪਹਾੜ, ਪੂਰਾ ਦੇਸ਼, ਪੂਰੀ ਧਰਤੀ ਘੁੰਮ ਰਹੀ ਹੈ। ਜਦੋਂ ਅਸੀਂ ਸੁੱਤੇ ਹੁੰਦੇ ਹਾਂ ਉਦੋਂ ਵੀ ਇਹ ਸਫ਼ਰ ਜਾਰੀ ਰਹਿੰਦਾ। ਜਦੋਂ ਅਸੀਂ ਕਿਸੇ ਬੱਸ 'ਚ ਬੈਠੇ ਹੁੰਦੇ ਹਾਂ, ਬੇਸ਼ੱਕ ਅਸੀਂ ਬੱਸ 'ਚ ਯਾਤਰਾ ਕਰ ਰਹੇ ਹਾਂ, ਕਾਰ 'ਚ ਯਾਤਰਾ ਕਰ ਰਹੇ ਹਾਂ, ਪਰ ਇੱਕ ਜਿਹੜੀ ਯਾਤਰਾ ਪੂਰੇ ਬ੍ਰਹਿਮੰਡ 'ਚ ਧਰਤੀ ਦੀ ਹੋ ਰਹੀ ਹੈ ਉਹ ਤੇ ਚੱਲ ਹੀ ਰਹੀ ਹੈ ਨਾ। ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਬਚਨ ਹੈ, ਦਿਨ ਰਵ ਚੱਲੈ ਨਿਸ ਸੱਸ ਚੱਲੈ ਤਾਰਕਾ ਲੱਖ ਪਲੋਏ ਮੁਕਾਮ ਉਹੀ ਏਕ ਹੈ ਨਾਨਕਾ ਸੱਚ ਬਗੋਏ। ਦਿਨ ਵੀ ਚੱਲ ਰਿਹਾ, ਰਾਤ ਵੀ ਚੱਲ ਰਿਹਾ, ਧਰਤੀ ਵੀ ਚੱਲ ਰਹੀ ਹੈ, ਚੰਦਰਮਾ ਵੀ ਚੱਲ ਰਿਹਾ, ਸੂਰਜ ਵੀ ਚੱਲ ਰਿਹਾ, ਪੂਰਾ ਬ੍ਰਹਿਮੰਡ ਚੱਲ ਰਿਹਾ, ਲੱਖਾਂ ਤਾਰੇ ਘੁੰਮ ਰਹੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਬਚਨ ਹੈ, ਸਭ ਕੁਝ ਚੱਲ ਰਿਹਾ, ਸਭ ਕੁਝ ਘੁੰਮ ਰਿਹਾ, ਸਭ ਕੁਝ ਚਲਾਏਮਾਨ ਹੈ, ਇੱਕ ਪ੍ਰਮਾਤਮਾ ਨੂੰ ਛੱਡ ਕੇ ਸਭ ਕੁਝ ਘੁੰਮ ਰਿਹਾ। ਔਰ ਅਸੀਂ ਇਸ ਚੀਜ਼ ਨੂੰ ਇਸ ਤਰੀਕੇ ਨਾਲ ਵੀ ਸਮਝ ਸਕਦੇ ਹਾਂ। ਮੰਨ ਲਓ 1 ਸੈਕਿੰਡ 'ਚ 30 ਕਿਲੋਮੀਟਰ ਕੱਢਤਾ ਧਰਤੀ ਨੇ, ਤੇ ਸਮਾਂ ਕਿਹਦੇ ਨਾਲ ਜੁੜਿਆ ਹੋਇਆ? ਸੂਰਜ ਨਾਲ ਜੁੜਿਆ ਹੋਇਆ। ਅਸੀਂ ਇਹ ਕਹਿੰਦੇ ਨਾ ਵੀ ਫਲਾਣੀ ਤਰੀਕ ਨੂੰ ਆ ਮੇਰੇ ਨਾਲ ਹੋ ਗਿਆ ਜੀ, ਫਲਾਣੇ ਦਿਨ ਆ ਹੋਇਆ, ਇੰਨੇ ਸਾਲ ਇਤਿਹਾਸ 'ਚ ਪਹਿਲਾਂ ਆ ਹੋਇਆ। ਸੂਰਜ ਨਾਲ ਹੀ ਜੁੜਿਆ ਨਾ ਪੂਰਾ ਕੈਲੰਡਰ। ਸੂਰਜ ਤੇ ਚੰਦਰਮਾ ਨਾਲ ਹੀ ਚੱਲਦਾ ਨਾ ਸਾਰਾ ਕੁਝ। ਪਰ 1 ਸੈਕਿੰਡ 'ਚ 30 ਕਿਲੋਮੀਟਰ ਕੱਢਦੀ ਹੈ, ਤਾਂ ਮਤਲਬ ਜਿਹੜਾ ਸਾਡਾ ਵਰਤਮਾਨ ਦਾ ਪਲ ਹੈ ਉਹ ਤੇ 2-3 ਸੈਕਿੰਡ ਦੇ ਵਿੱਚ ਹੀ ਕਿੰਨੇ ਕਿਲੋਮੀਟਰ ਪਿੱਛੇ ਰਹਿ ਗਿਆ। 1 ਘੰਟੇ ਦੇ ਅੰਦਰ ਹੀ ਅਸੀਂ ਜੋ ਕੁਝ ਕਰਦੇ ਹਾਂ, ਜੋ ਸੋਚਦੇ ਹਾਂ, ਚਲੋ ਸਮੇਂ ਦੇ ਵਿੱਚ ਤੇ ਅਸੀਂ ਪਿੱਛੇ ਛੱਡ ਹੀ ਦਿੱਤਾ। ਜੇ ਅਸੀਂ ਧਰਤੀ ਤੇ ਰਹਿੰਦਿਆਂ ਵੀ ਸੋਚੀਏ, ਸਪੇਸ ਦੀ ਗੱਲ ਕਰੀਏ, ਜਗ੍ਹਾ ਦੀ ਗੱਲ ਕਰੀਏ, ਫਿਰ ਵੀ ਤੇ ਅਸੀਂ ਉਹਨੂੰ ਕਿੰਨੇ ਲੱਖ ਕਿਲੋਮੀਟਰ ਪਿੱਛੇ ਛੱਡਤਾ। ਸਾਡੀ ਕਾਰ ਦਾ ਰਿਵਰਸ ਗੇਅਰ ਹੋ ਸਕਦਾ ਹੈ, ਕਿਸੇ ਸਾਧਨ ਦਾ, ਕਿਸੇ ਟਰੈਕਟਰ ਦਾ, ਬੱਸ ਦਾ ਰਿਵਰਸ ਗੇਅਰ ਹੋ ਸਕਦਾ ਹੈ, ਪਰ ਜਿਹੜੀ ਧਰਤੀ ਘੁੰਮ ਰਹੀ ਹੈ ਨਾ, ਇਹਦਾ ਰਿਵਰਸ ਗੇਅਰ ਨਹੀਂ, ਅੱਗੇ ਹੀ ਚੱਲਦੀ ਹੈ। ਔਰ ਇਹਦੇ 'ਚੋਂ ਅਸੀਂ ਸਿੱਖ ਸਕਦੇ ਹਾਂ ਵੀ ਜਿਹੜਾ ਦਿਨ ਲੰਘ ਗਿਆ, ਜਿਹੜਾ ਕੱਲ੍ਹ ਦਾ ਦਿਨ ਲੰਘਿਆ, ਉਹ ਵੈਸੇ ਸਮੇਂ ਕਰਕੇ ਵੀ ਲੰਘ ਗਿਆ, ਵਾਪਸ ਨਹੀਂ ਆ ਸਕਦਾ। ਔਰ ਜੇ ਅਸੀਂ ਧਰਤੀ ਘੁੰਮਣ ਦੀ ਗੱਲ ਕਰੀਏ ਤੇ ਉਹਦੇ 'ਚ ਵੀ ਉਹਨੂੰ ਅਸੀਂ ਲੱਖਾਂ ਕਿਲੋਮੀਟਰ ਪਿਛਾਂ ਛੱਡਤਾ, ਉਹ ਵਾਪਸ ਨਹੀਂ ਆ ਸਕਦਾ। ਧਰਤੀ ਜਦੋਂ ਦੁਬਾਰਾ ਆਪਣਾ ਚੱਕਰ ਲਾ ਕੇ ਸਾਲ ਬਾਅਦ ਆਏਗੀ ਨਾ, ਤੇ ਉਹ ਜਗ੍ਹਾ ਨਹੀਂ, ਉਹ ਸਪੇਸ ਵਿੱਚ ਉਹ ਸਭ ਕੁਝ ਬਦਲ ਚੁੱਕਾ ਹੈ, ਉਹ ਤੇ ਬਹੁਤ ਪਿੱਛੇ ਰਹਿ ਗਿਆ। ਇਸ ਕਰਕੇ ਜਿਹੜਾ ਵਰਤਮਾਨ ਹੈ ਉਹਦੇ 'ਚ ਜਾਣਾ ਚਾਹੀਦਾ। ਜਿਹੜਾ ਪਲ ਸਾਡੇ ਕੋਲ ਹੋਣਾ, ਜਿਹੜਾ ਪਿੱਛੇ ਲੰਘ ਗਿਆ, ਉਹਨੂੰ ਵਾਪਸ ਨਹੀਂ ਲਿਆਂਦਾ ਜਾ ਸਕਦਾ, ਉਹ ਤੇ ਬੀਤ ਚੁੱਕਿਆ। ਪਰ ਅਸੀਂ ਕਈ ਵਾਰੀ ਬੀਤ ਚੁੱਕੇ ਸਮੇਂ 'ਚ ਗੁਆਚੇ ਰਹਿੰਦੇ ਹਾਂ। ਬਈ ਜੇ ਇੰਜ ਨਾ ਹੁੰਦਾ ਤੇ ਇੰਜ ਹੋ ਜਾਂਦਾ, ਜੇ ਉੱਥੇ ਨਾ ਜਾਂਦਾ ਤੇ ਇਸ ਤਰ੍ਹਾਂ ਹੋ ਜਾਂਦਾ, ਇਸ ਤਰ੍ਹਾਂ ਕਰ ਲੈਂਦਾ ਤੇ ਮੈਂ ਇਸ ਤਰ੍ਹਾਂ ਮੇਰੀ ਜ਼ਿੰਦਗੀ 'ਚ ਹੋ ਜਾਣਾ ਸੀ। ਨਹੀਂ ਪਿਆਰਿਓ, ਨਾ ਸਾਨੂੰ ਭਵਿੱਖ ਬਾਰੇ ਪਤਾ ਹੈ ਤੇ ਨਾ ਹੀ ਸਾਡੇ ਹੱਥ ਵਿੱਚ ਭੂਤਕਾਲ ਹੈ, ਉਹ ਤੇ ਲੰਘ ਚੁੱਕਿਆ। ਸਾਇੰਸ ਤੇ ਇੱਥੋਂ ਤੱਕ ਕਹਿੰਦੀ ਹੈ ਵੀ ਜਿਹੜਾ ਅਸੀਂ ਸੂਰਜ ਹੁਣ ਵੇਖ ਰਹੇ ਹਾਂ ਨਾ, ਇਹ ਵੀ 8 ਮਿੰਟ ਪੁਰਾਣਾ ਸੂਰਜ ਹੈ, ਕਿਉਂਕਿ ਸੂਰਜ ਦੀ ਕਿਰਨ ਨੂੰ ਧਰਤੀ ਤੇ ਪਹੁੰਚਦਿਆਂ 8 ਮਿੰਟ ਦਾ ਸਮਾਂ ਲੱਗਦਾ, ਉਹ ਲੰਘ ਚੁੱਕਿਆ ਹੈ। ਕੋਈ ਵੀ ਤਾਰਾ ਜੋ ਤੁਸੀਂ ਵੇਖਦੇ ਹੋ ਰਾਤ ਨੂੰ, ਔਰ ਕਈ ਇਸ ਤਰ੍ਹਾਂ ਦੇ ਤਾਰੇ ਨੇ ਜਿਨ੍ਹਾਂ ਦੀ ਪ੍ਰਕਾਸ਼ ਦੀ ਕਿਰਨ ਨੂੰ ਧਰਤੀ ਤੇ ਪਹੁੰਚਦਿਆਂ ਹਜ਼ਾਰਾਂ ਸਾਲ ਲੱਗਦੇ ਨੇ, ਉਹ ਹਜ਼ਾਰਾਂ ਸਾਲ ਪੁਰਾਣੇ ਤਾਰੇ ਹੋ ਸਕਦੇ ਨੇ। ਉਹ ਸੂਰਜ 8 ਮਿੰਟ ਪਹਿਲਾਂ ਦਾ ਹੈ।
ਇਸ ਕਰਕੇ ਜਿਹੜਾ ਭੂਤਕਾਲ ਹੈ ਔਰ ਜੋ ਸਾਡੀ ਜ਼ਿੰਦਗੀ ਵਿੱਚ ਵੀ ਘਟਦਾ ਹੈ, ਉਹਨੂੰ ਦੁਬਾਰਾ ਮੋੜ ਕੇ ਵਾਪਸ ਨਹੀਂ ਲਿਆਂਦਾ ਜਾ ਸਕਦਾ। ਔਰ ਜੇ ਅਸੀਂ ਭਵਿੱਖ ਦੀ ਗੱਲ ਕਰ ਲਈਏ, ਕਈਆਂ ਦੇ ਮਨ ਵਿੱਚ ਨਾ ਇਹ ਚੀਜ਼ ਦਾ ਬੜਾ ਚਾਅ ਹੁੰਦਾ ਹੈ ਔਰ ਉਤਸੁਕਤਾ ਵੀ ਹੁੰਦੀ ਹੈ। ਉਹ ਬਹੁਤ ਸਾਰੇ ਲੋਕਾਂ ਨੂੰ ਹੱਥ ਵੀ ਵਿਖਾਉਂਦੇ ਨੇ, ਰੇਖਾਵਾਂ ਵਿਖਾਉਂਦੇ ਨੇ, ਮੱਥਾ ਵਿਖਾਉਂਦੇ ਨੇ, ਭਟਕਦੇ ਨੇ ਵੀ ਸਾਡਾ ਭਵਿੱਖ ਦੱਸ ਦਿਓ ਵੀ ਅੱਗੇ ਕੀ ਹੋਣ ਵਾਲਾ ਸਾਡੀ ਜ਼ਿੰਦਗੀ ਵਿੱਚ। ਪਰ ਪ੍ਰਮਾਤਮਾ ਨੇ ਇਸ ਤਰ੍ਹਾਂ ਦਾ ਇਹ ਸਾਰਾ ਕੁਝ ਸਾਜਿਆ ਹੋਇਆ ਹੈ, ਭਾਵੇਂ ਸਾਡਾ ਜੀਵਨ ਹੈ, ਚਾਹੇ ਪੂਰਾ ਬ੍ਰਹਿਮੰਡ ਹੈ, ਇਹਦੇ 'ਚ ਕੀ ਕੁਝ ਵਾਪਰਨ ਵਾਲਾ ਹੈ ਉਹ ਕਿਸੇ ਨੂੰ ਨਹੀਂ ਪਤਾ। ਔਰ ਇਹ ਚੰਗਾ ਹੀ ਹੈ ਸਾਡੇ ਵਾਸਤੇ। ਮੰਨ ਲਓ ਜੇ ਬੰਦੇ ਨੂੰ ਭਵਿੱਖ ਪਹਿਲਾਂ ਹੀ ਪਤਾ ਲੱਗ ਜਾਏ ਵੀ ਮੈਂ ਤੇ ਇੰਨੇ ਸਾਲਾਂ ਬਾਅਦ, ਇੰਨੇ ਦਿਨਾਂ ਬਾਅਦ ਦੁਨੀਆ 'ਚੋਂ ਤੁਰ ਜਾਣਾ ਹੈ, ਤੇ ਬੰਦਾ ਤੇ ਪਹਿਲਾਂ ਹੀ ਮੰਜੇ ਤੇ ਡਿੱਗ ਪਏਗਾ, ਉਹ ਕੰਮ ਧੰਦਾ ਹੀ ਛੱਡ ਦੇਗਾ, ਉਹ ਸਾਰਾ ਕੁਝ ਛਡਾ ਕੇ ਹੀ ਬਹਿ ਜਾਏਗਾ ਵੀ ਮੈਂ ਤੇ ਸਾਲ ਬਾਅਦ, 2 ਸਾਲ ਬਾਅਦ ਇਸ ਤਰ੍ਹਾਂ ਹੋ ਜਾਣਾ ਮੇਰੇ ਨਾਲ। ਜੇ ਕੋਈ ਮੰਨ ਲਓ 4-5 ਸਾਲ ਬਾਅਦ ਕੋਈ ਦੁੱਖ ਆਉਣ ਵਾਲਾ ਹੈ, ਤੇ ਬੰਦਾ ਤੇ ਪਹਿਲਾਂ ਹੀ ਘਬਰਾ ਜਾਏਗਾ, ਪਹਿਲਾਂ ਹੀ ਮਰ ਜਾਏਗਾ ਵੀ ਮੇਰੀ ਜ਼ਿੰਦਗੀ ਵਿੱਚ ਐਡਾ ਵੱਡਾ ਦੁੱਖ ਆਉਣ ਵਾਲਾ ਹੈ, ਮੈਨੂੰ ਇਸ ਤਰ੍ਹਾਂ ਦਾ ਕੋਈ ਪਰਿਵਾਰਕ ਮੈਂਬਰ ਛੱਡ ਕੇ ਜਾਣ ਵਾਲਾ ਹੈ, ਜਾਂ ਮੇਰੀ ਆਪਣੀ ਮੌਤ ਹੋਣ ਵਾਲੀ ਹੈ। ਸਾਰਾ ਜੀਵਨ ਹੀ ਤਹਿਸ ਨਹਿਸ ਹੋ ਜਾਏਗਾ ਜੇ ਬੰਦੇ ਨੂੰ ਅਗਲੇ ਆਉਣ ਵਾਲੇ ਭਵਿੱਖ ਦਾ ਪਤਾ ਲੱਗ ਜੇ। ਜਿਹੜਾ ਪ੍ਰਮਾਤਮਾ ਨੇ ਪਰਦਾ ਰੱਖਿਆ ਹੋਇਆ ਨਾ, ਇਹ ਸਾਡੇ ਭਲੇ ਵਾਸਤੇ ਹੀ ਹੈ ਔਰ ਇਹਦੇ ਵਿੱਚ ਹੀ ਸੁੱਖ ਹੈ। ਔਰ ਭਵਿੱਖ ਬਾਰੇ ਕੋਈ ਨਹੀਂ ਜਾਣਦਾ, ਇਹ ਪ੍ਰਮਾਤਮਾ ਹੀ ਜਾਣਦਾ ਹੈ। ਇਸ ਕਰਕੇ ਭਾਈ ਗੁਰਦਾਸ ਕਹਿੰਦੇ ਨੇ, ਵਰਤਮਾਨ ਵਿੱਚ ਵਰਤਦਾ। ਜਿਹੜਾ ਗੁਰਮੁਖ ਪਿਆਰਾ ਹੈ ਨਾ, ਉਹ ਵਰਤਮਾਨ ਵਿੱਚ ਰਹਿੰਦਾ ਹੈ, ਅੱਜ ਵਿੱਚ ਰਹਿੰਦਾ ਹੈ, ਹੁਣ 'ਚ ਰਹਿੰਦਾ ਹੈ। ਜਿਹੜਾ ਸਮਾਂ ਲੰਘ ਗਿਆ, ਉਹਨੂੰ ਵਾਪਸ ਨਹੀਂ ਲਿਆਂਦਾ ਜਾ ਸਕਦਾ। ਜਿਹੜਾ ਦਿਨ ਲੰਘ ਗਿਆ, ਉਹਨੂੰ ਵਾਪਸ ਨਹੀਂ ਮੋੜਿਆ ਜਾ ਸਕਦਾ। ਗੁਰਬਾਣੀ ਦਾ ਬਚਨ ਹੈ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ। ਸਮਾਂ ਇੱਕ ਨਦੀ ਵਰਗਾ ਹੈ, ਜਿਵੇਂ ਨਦੀ ਦਾ ਪਾਣੀ ਵਹਿੰਦਾ ਜਾਂਦਾ ਨਾ। ਮੰਨ ਲਓ ਜਿਹੜਾ ਪਾਣੀ ਇੱਕ ਵਾਰੀ ਪੁਲ ਥੱਲਿਓਂ ਵਹਿ ਗਿਆ, ਉਹ ਵਾਪਸ ਨਹੀਂ ਮੁੜੇਗਾ। ਔਰ ਜੇ ਅਸੀਂ ਉਸ ਸਮੇਂ ਨੂੰ ਫੜ ਕੇ ਬੈਠੇ ਰਵਾਂਗੇ, ਫਿਰ ਤੇ ਅਸੀਂ ਅੱਜ ਵੀ ਖਰਾਬ ਕਰ ਰਹੇ ਹਾਂ। ਮੰਨ ਲਓ ਮੈਂ ਜੇ ਅੱਜ ਇਹ ਹੀ ਫੜ ਕੇ ਬੈਠਾ ਰਵਾਂ ਵੀ ਪਹਿਲਾਂ ਇੰਜ ਹੋ ਗਿਆ ਜੀ, ਇੰਜ ਹੋ ਗਿਆ, ਦੁਖੀ ਰਵਾਂ ਦਿਨ ਰਾਤ, ਫਿਰ ਮੈਂ ਅੱਜ ਵੀ ਖਰਾਬ ਕਰ ਰਿਹਾ। ਔਰ ਜੇ ਭਵਿੱਖ ਦੀ ਚਿੰਤਾ ਕਰਦਾ ਰਵਾਂਗਾ, ਫਿਰ ਵੀ ਅੱਜ ਖਰਾਬ ਕਰ ਰਿਹਾ। ਕਿਉਂਕਿ ਜਿਹੜਾ ਭਵਿੱਖ ਆਉਣਾ ਹੈ, ਉਹ ਵੀ ਅੱਜ ਦੇ ਵਿੱਚੋਂ ਹੋ ਕੇ ਹੀ ਨਿਕਲਣਾ ਹੈ। ਅੱਜ ਤੋਂ ਬਾਹਰ ਨਹੀਂ ਨਿਕਲ ਸਕਦਾ। ਜਿਹੜਾ ਭਵਿੱਖ ਹੈ, ਉਹਨੂੰ ਵੀ ਅੱਜ ਦੇ ਵਿੱਚੋਂ ਹੀ ਹੋ ਕੇ ਨਿਕਲਣਾ ਪੈਣਾ ਹੈ। ਸੋ ਪਿਆਰਿਓ, ਭਾਈ ਗੁਰਦਾਸ ਕਹਿੰਦੇ, ਵਰਤਮਾਨ ਵਿੱਚ ਵਰਤਦਾ ਹੋਵਨਹਾਰ ਸੋਈ ਪਰਵਾਣਾ, ਕਾਰਨ ਕਰਤਾ ਜੋ ਕਰੇ, ਸਿਰ ਤਰ ਮਨ ਕਰੇ ਸ਼ੁਕਰਾਨਾ। ਵੀ ਜੋ ਵਾਹਿਗੁਰੂ ਕਰਦਾ ਹੈ, ਚੰਗਾ ਹੀ ਕਰਦਾ ਹੈ, ਸਾਡੇ ਭਲੇ ਲਈ ਕਰਦਾ ਹੈ, ਉਹਦੇ ਹੁਕਮ 'ਚ ਰਹਿਣਾ। ਜਿਵੇਂ ਕਹਿੰਦੇ, ਇੱਕ ਵਾਰੀ ਨਾ ਇੱਕ ਰਾਜਾ, ਉਹਨਾਂ ਦੇ ਕੋਲ ਇੱਕ ਬਹੁਤ ਪੁਰਾਣਾ ਵਜ਼ੀਰ ਰਹਿੰਦਾ ਸੀ, ਤੇ ਜੰਗਲ ਵਿੱਚੋਂ ਲੰਘ ਰਹੇ ਸੀ। ਵਜ਼ੀਰ ਵਡੇਰੀ ਉਮਰ ਹੋ ਚੁੱਕੀ ਸੀ ਰਾਜੇ ਨਾਲ ਰਹਿੰਦਿਆਂ, ਤੇ ਜੰਗਲ 'ਚੋਂ ਲੰਘਦਿਆਂ ਨਾ ਰਾਜੇ ਨੂੰ ਇੱਕ ਰੁੱਖ ਦੇ ਨਾਲ ਲੱਗਾ ਹੋਇਆ ਫਲ ਨਜ਼ਰ ਆਇਆ। ਰਾਜਾ ਕਹਿਣ ਲੱਗਾ ਵੀ ਆਹ ਫਲ ਨਾ ਨਵਾਂ ਜਿਹਾ ਦਿਸਦਾ, ਕਦੇ ਖਾਧਾ ਨਹੀਂ, ਤੋੜ ਕੇ ਇਹਨੂੰ ਖਾਂਦੇ ਆ। ਰਾਜੇ ਨੇ ਫਲ ਤੋੜ ਲਿਆ, ਤੋੜ ਕੇ ਨਾ ਉਹਨੂੰ ਕੱਟਣਾ ਸ਼ੁਰੂ ਕਰਤਾ। ਉਹਦੇ ਵਿੱਚੋਂ ਇੱਕ ਪੀਸ ਕੱਟਿਆ, ਉਹ ਕੱਟ ਕੇ ਵਜ਼ੀਰ ਨੂੰ ਦਿੱਤਾ। ਕਹਿੰਦਾ, ਖਾਓ ਤੁਸੀਂ, ਪਹਿਲਾਂ ਦੱਸੋ ਕਿਵੇਂ ਦਾ। ਵਜ਼ੀਰ ਨੇ ਖਾਧਾ, ਬੜਾ ਹੱਸ ਕੇ ਖਾਧਾ, ਮੁਸਕਰਾ ਕੇ ਖਾਧਾ, ਤੇ ਕਹਿਣ ਲੱਗਾ ਜੀ ਬੜਾ ਸਵਾਦ ਹੈ। ਰਾਜਾ ਹਾਲੇ ਕੱਟ ਹੀ ਰਿਹਾ ਸੀ, ਵਜ਼ੀਰ ਨੇ ਦੂਜਾ ਵੀ ਉਹਦੇ ਕੋਲੋਂ ਖੋਹ ਲਿਆ। ਕਹਿੰਦਾ ਮੈਨੂੰ ਹੀ ਦੇ ਦਿਓ। ਦੂਜਾ ਵੀ ਖਾ ਲਿਆ। ਤੀਜਾ ਜਿਹੜਾ ਕੱਟਿਆ ਸੀ, ਉਹ ਵੀ ਖੋਹ ਲਿਆ ਹੱਥ 'ਚੋਂ ਰਾਜੇ ਤੋਂ। ਰਾਜਾ ਬੜਾ ਹੈਰਾਨ ਵੀ ਵਜ਼ੀਰ ਨੂੰ ਕੀ ਹੋ ਗਿਆ, ਵੀ ਇਹਨੇ ਇਸ ਤਰ੍ਹਾਂ ਦਾ ਵਿਵਹਾਰ ਤੇ ਇਹਨੇ ਕਦੇ ਵੀ ਨਹੀਂ ਕੀਤਾ, ਇਹ ਤੇ ਹੱਥੋਂ ਹੀ ਖੋ ਕੇ ਖਾਣ ਲੱਗ ਪਿਆ, ਇਹਨੂੰ ਕੀ ਹੋਇਆ। ਜਿਹੜਾ ਲਾਸਟ ਵਾਲਾ ਪੀਸ ਕੱਟਿਆ ਸੀ ਨਾ, ਵਜ਼ੀਰ ਜਦੋਂ ਉਹਨੂੰ ਖੋਣ ਲੱਗਾ ਤੇ ਰਾਜੇ ਨੇ ਉਹਨੂੰ ਪਰਾਂ ਕਰ ਲਿਆ ਹੱਥ। ਕਹਿੰਦਾ ਪਿਛਾਂਹ ਹਟ ਜਾ, ਤੂੰ 3 ਫਲ ਦੇ ਟੁਕੜੇ ਪਹਿਲਾਂ ਖਾ ਚੁੱਕਿਆ, ਨਾਲੇ ਤੂੰ ਦੱਸ ਵੀ ਰਿਹਾ ਵੀ ਬੜਾ ਸਵਾਦ ਹੈ, ਹੱਸ ਕੇ ਖਾ ਰਿਹਾ, ਤੇ ਇੱਕ ਪੀਸ ਵਿੱਚੋਂ ਮੈਨੂੰ ਵੀ ਖਾ ਲੈਂਦੇ, ਇੱਕ ਫਾੜੀ ਵਿੱਚੋਂ ਮੈਨੂੰ ਵੀ ਖਾ ਲੈਂਦੇ, ਨਾਲੇ ਪਹਿਲੀ ਵਾਰੀ ਇਸ ਤਰ੍ਹਾਂ ਦਾ ਫਲ ਮਿਲਿਆ, ਇਸ ਕਰਕੇ ਆ ਮੈਂ ਤੈਨੂੰ ਨਹੀਂ ਖਾਣ ਦਿਆਂਗਾ। ਰਾਜੇ ਨੇ ਬੜੇ ਚਾਅ ਨਾਲ ਜਦੋਂ ਟੁਕੜਾ ਫਲ ਦਾ ਮੂੰਹ 'ਚ ਪਾਇਆ, ਖਾਣ ਲੱਗਾ, ਇੰਨਾ ਕੌੜਾ, ਇਸ ਤਰ੍ਹਾਂ ਦੀ ਕੌੜੀ ਚੀਜ਼ ਤੇ ਅੱਜ ਤੱਕ ਨਹੀਂ ਸੀ ਖਾਧੀ। ਮੂੰਹ 'ਚੋਂ ਬਾਹਰ ਕੱਢਦਾ, ਗੁੱਸੇ 'ਚ ਆ ਗਿਆ। ਵਜ਼ੀਰ ਨੂੰ ਕਹਿਣ ਲੱਗਾ ਵੀ ਤੂੰ ਕਮਾਲ ਦਾ ਬੰਦਾ ਹੈ, 3 ਟੁਕੜੇ ਖਾ ਗਿਆ ਫਲ ਦੇ, ਔਰ ਹੱਸ ਕੇ ਖਾਂਦਾ ਰਿਹਾ, ਔਰ
ਬੜੇ ਸਵਾਦ ਨਾਲ ਖਾਂਦਾ ਰਿਹਾ ਤੇ ਕਹਿੰਦਾ ਰਿਹਾ ਬੜਾ ਮਿੱਠਾ ਬੜਾ ਮਿੱਠਾ, ਔਰ ਤੇਰੇ ਵੱਲ ਵੇਖ ਕੇ ਮੈਂ ਵੀ ਆ ਚੌਥਾ ਟੁਕੜਾ ਮੂੰਹ 'ਚ ਪਾ ਲਿਆ, ਝੂਠ ਕਾਹਤੋਂ ਬੋਲਿਆ। ਉਹ ਵਜ਼ੀਰ ਹੱਸ ਕੇ ਕਹਿਣ ਲੱਗਾ, ਰਾਜਾ ਸਾਹਿਬ ਤੁਹਾਡੇ ਹੱਥਾਂ 'ਚੋਂ ਅੱਜ ਤੱਕ ਇੰਨੇ ਪਦਾਰਥ ਲਏ ਨੇ, ਇੰਨੇ ਫਲ ਖਾਦੇ ਨੇ, ਇੰਨੀਆਂ ਵਸਤੂਆਂ ਲਈਆਂ ਨੇ, ਹੁਣ ਆਦਤ ਹੀ ਬਣ ਗਈ ਹੈ ਚੰਗਾ ਚੰਗਾ ਕਹਿਣ ਦੀ, ਮਿੱਠਾ ਮਿੱਠਾ ਕਹਿਣ ਦੀ, ਵਧੀਆ ਵਧੀਆ ਕਹਿਣ ਦੀ, ਮੁਸਕਰਾ ਕੇ ਖਾਣ ਦੀ। ਹੁਣ ਕੋਈ ਫਰਕ ਹੀ ਨਹੀਂ ਪੈਂਦਾ ਕਿ ਫਲ ਕੌੜਾ ਹੈ ਜਾਂ ਮਿੱਠਾ ਹੈ। ਇਹ ਹੈ ਹੁਕਮ 'ਚ ਰਹਿਣਾ। ਇਹਦੇ 'ਚੋਂ ਕੀ ਸਿੱਖਣ ਵਾਸਤੇ ਮਿਲਦਾ ਹੈ? ਪਰਮਾਤਮਾ ਨੇ ਇੰਨੇ ਸੁੱਖ ਦਿੱਤੇ, ਇੰਨੇ ਸੁੱਖ ਦਿੱਤੇ, ਇੰਨੀਆਂ ਵਸਤੂਆਂ ਦਿੱਤੀਆਂ, ਪਰ ਅਸੀਂ ਉਹਨਾਂ ਲਈ ਤਾਂ ਕਦੀ ਸ਼ੁਕਰ ਨਹੀਂ ਕੀਤਾ। ਇੱਕ ਦੁੱਖ ਆ ਜਾਏ ਤੇ ਅਸੀਂ ਰੋਣ ਲੱਗ ਪੈਂਦੇ ਹਾਂ, ਕੁਰਲਾਉਣ ਲੱਗ ਪੈਂਦੇ ਹਾਂ। ਸਗੋਂ ਆਦਤ ਤੇ ਇਹ ਬਣਨੀ ਚਾਹੀਦੀ ਸੀ ਬਈ ਰੱਬ ਨੇ ਇੰਨੀਆਂ ਦਾਤਾਂ ਦਿੱਤੀਆਂ ਨੇ ਪਹਿਲਾਂ, ਵੀ ਚਲੋ ਜੇ ਕੋਈ ਦੁੱਖ ਆ ਵੀ ਗਿਆ ਤੇ ਇਹਦੇ 'ਚ ਵੀ ਮੇਰਾ ਭਲਾ ਹੀ ਹੋਣਾ ਹੈ, ਇਹਦੇ 'ਚ ਵੀ ਮੇਰਾ ਕੁਝ ਚੰਗਾ ਹੀ ਸੋਚਿਆ ਹੋਣਾ ਪ੍ਰਮਾਤਮਾ ਨੇ, ਇਹਨੂੰ ਵੀ ਹੱਸ ਹੱਸ ਕੇ ਕੱਟ ਲੈਂਦੇ ਹਾਂ। ਪਰ ਅਸੀਂ ਤੇ ਦਿਨ ਰਾਤ ਰੋਂਦੇ ਰਹਿੰਦੇ ਹਾਂ। ਪੁਰਾਣੇ ਟਾਈਮਾਂ 'ਚ ਨਾ ਸਿਆਣੇ ਇੱਕ ਗੱਲ ਕਹਿੰਦੇ ਹੁੰਦੇ ਸਨ, ਗੌਰ ਨਾਲ ਸੁਣਿਓ, ਅੱਜ ਵੀ ਕਈ ਵਾਰੀ ਬਜ਼ੁਰਗ ਘਰਾਂ 'ਚ ਕਹਿ ਦਿੰਦੇ ਨੇ ਵੀ ਜ਼ੁਬਾਨ ਤੋਂ ਨਾ ਬੰਦੇ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਕਦੇ ਵੀ ਮਾੜਾ ਬੋਲ ਆਪਣੇ ਲਈ ਜਾਂ ਕਿਸੇ ਲਈ ਵੀ ਜ਼ੁਬਾਨ ਤੋਂ ਨਾ ਕੱਢੋ, ਪੂਰਾ ਹੋ ਜਾਂਦਾ। ਤੁਸੀਂ ਬੜੀ ਵਾਰੀ ਸੁਣੀ ਹੋਣੀ ਆ ਗੱਲ, ਜਾਂ ਤੁਸੀਂ ਘਰ 'ਚ ਵੀ ਕਦੇ ਗੱਲ ਕੀਤੀ ਹੋਣੀ ਆ। ਔਰ ਇਹਦੇ ਪਿੱਛੇ ਨਾ ਬੜਾ ਵੱਡਾ ਵਿਗਿਆਨ ਛੁਪਿਆ ਹੋਇਆ। ਜੋ ਕੁਝ ਅਸੀਂ ਸੋਚਦੇ ਹਾਂ ਨਾ, ਸਾਡੀ ਸੋਚ ਇੱਕ ਚੁੰਬਕ ਵਾਂਗਰਾ ਕੰਮ ਕਰਦੀ ਹੈ। ਜਿਹੜੀ ਚੀਜ਼ ਤੋਂ ਜ਼ਿਆਦਾ ਡਰੋਗੇ, ਬਾਰ-ਬਾਰ ਸੋਚੋਗੇ, ਤੁਹਾਡੀ ਜ਼ਿੰਦਗੀ 'ਚ ਜ਼ਰੂਰ ਹੋਏਗਾ। ਜੇ ਨੈਗੇਟਿਵ ਸੋਚੋਗੇ, ਤੁਸੀਂ ਬ੍ਰਹਿਮੰਡ ਵਿੱਚੋਂ ਉਹਨਾਂ ਚੀਜ਼ਾਂ ਨੂੰ ਆਪਣੇ ਵੱਲ ਖਿੱਚ ਰਹੇ ਹੋ। ਬਹੁਤ ਕੁਝ ਇਸ ਤਰ੍ਹਾਂ ਦਾ ਬ੍ਰਹਿਮੰਡ ਵਿੱਚ ਜੋ ਸਾਨੂੰ ਅੱਖਾਂ ਨਾਲ ਨਜ਼ਰ ਨਹੀਂ ਆਉਂਦਾ। ਇਹ ਤੇ ਸਾਇੰਸ ਵੀ ਕਹਿੰਦੀ ਆ ਵੀ ਬਹੁਤ ਸਾਰੀਆਂ ਵੇਵਸ ਇਸ ਤਰ੍ਹਾਂ ਦੀਆਂ ਨੇ, ਤਰੰਗਾਂ ਬ੍ਰਹਿਮੰਡ ਵਿੱਚ। ਪੂਰਾ ਬ੍ਰਹਿਮੰਡ ਇਸ ਤਰ੍ਹਾਂ ਦੀਆਂ ਵੇਵਸ ਨਾਲ ਭਰਿਆ ਹੋਇਆ, ਜਿੱਥੇ ਸਾਨੂੰ ਖਾਲੀ ਵੀ ਨਜ਼ਰ ਆਉਂਦਾ ਉੱਥੇ ਵੀ ਕੁਝ ਖਾਲੀ ਨਹੀਂ। ਜਿੱਥੇ ਅਸੀਂ ਕਹਿੰਦੇ ਨਾ ਵੀ ਇਹ ਜਗ੍ਹਾ ਖਾਲੀ ਹੈ, ਇੱਥੇ ਕੁਝ ਨਹੀਂ ਹੈਗਾ, ਉਹ ਵੀ ਪੂਰੀ ਤਰ੍ਹਾਂ ਖਾਲੀ ਨਹੀਂ ਹੁੰਦਾ, ਕਿਉਂਕਿ ਸਾਡੀ ਜਿਹੜੀ ਅੱਖਾਂ ਦੀ ਤਾਕਤ ਹੈ, ਸ਼ਮਤਾ, ਉਹ ਬੜੀ ਥੋੜ੍ਹੀ ਹੈ। ਅਸੀਂ ਇਹ ਸੋਚਦੇ ਹਾਂ ਵੀ ਅਸੀਂ ਸ਼ਾਇਦ ਸਾਰਾ ਕੁਝ ਹੀ ਵੇਖ ਲੈਂਦੇ ਹਾਂ, ਪਰ ਨਹੀਂ, ਅਸੀਂ ਬਹੁਤ ਥੋੜ੍ਹਾ ਕੁਝ ਵੇਖ ਪਾਉਂਦੇ ਹਾਂ। ਇਸ ਤਰ੍ਹਾਂ ਦੇ ਵੀ ਬਹੁਤ ਛੋਟੇ ਛੋਟੇ ਜੀਵ ਨੇ ਜਿਨ੍ਹਾਂ ਨੂੰ ਸਾਧ ਸੰਗਤ ਬਕਾਇਦਾ ਮਾਈਕਰੋਸਕੋਪ ਨਾਲ ਵੇਖਿਆ ਜਾਂਦਾ, ਜਿਹੜੀਆਂ ਅਸੀਂ ਇਹਨਾਂ ਅੱਖਾਂ ਨਾਲ ਵੇਖ ਵੀ ਨਹੀਂ ਸਕਦੇ। ਮੰਨ ਲਓ ਇਸ ਤਰ੍ਹਾਂ ਦਾ ਬਹੁਤ ਕੁਝ ਹੈ ਜੋ ਇਹਨਾਂ ਅੱਖਾਂ ਨਾਲ ਨਹੀਂ ਵੇਖਿਆ ਜਾ ਸਕਦਾ। ਔਰ ਜੋ ਅਸੀਂ ਸੋਚਦੇ ਹਾਂ ਉਹ ਚੀਜ਼ਾਂ ਅਸੀਂ ਆਪਣੇ ਵੱਲ ਖਿੱਚਦੇ ਹਾਂ। ਸਾਨੂੰ ਆਪਣੇ ਘਰਾਂ 'ਚ ਵੀ ਨਾ, ਇੱਕ ਤਾਂ ਸਵੇਰੇ ਉੱਠ ਕੇ ਜਦੋਂ ਪ੍ਰਮਾਤਮਾ ਦਾ ਨਾਮ ਲੈਂਦੇ ਹੋ, ਗੁਰਬਾਣੀ ਪੜ੍ਹਦੇ ਹੋ, ਇਹ ਤੁਸੀਂ ਚੀਜ਼ ਆਪਣੀ ਜੀਵਨ 'ਚ ਲਾਗੂ ਕਰਿਓ। ਸਵੇਰੇ ਪ੍ਰਮਾਤਮਾ ਦਾ ਸ਼ੁਕਰ ਕਰੋ, ਔਰ ਘਰ ਦੇ ਵਿੱਚ ਹਮੇਸ਼ਾ ਚੜ੍ਹਦੀ ਕਲਾ ਵਾਲੀਆਂ ਹੀ ਗੱਲਾਂ ਕਰੋ। ਕਦੇ ਨਾ ਇਹ ਕਹੋ ਵੀ ਹਾਏ ਮਰ ਗਏ, ਬੜੇ ਦੁਖੀ ਜਿਹੀ, ਸਾਡੇ ਕੋਲ ਕੁਝ ਨਹੀਂ, ਨਾ ਕੋਈ ਪੈਸਾ ਬਚਦਾ, ਨਾ ਕੋਈ ਧਨ ਹੈ, ਬੜੇ ਗਰੀਬ ਹਾਂ, ਕੀ ਬਣੇਗਾ, ਬੜੇ ਦੁੱਖ ਸਾਨੂੰ ਪ੍ਰਮਾਤਮਾ ਦੇ ਰਿਹਾ। ਕਦੇ ਵੀ ਇੰਜ ਨਾ ਬੋਲੋ। ਹਮੇਸ਼ਾ ਇਹ ਕਹੋ ਵੀ ਬੜੀ ਕਿਰਪਾ ਪ੍ਰਮਾਤਮਾ ਦੀ, ਬੜੀ ਬਖਸ਼ਿਸ਼ ਉਹਦੀ। ਭਾਵੇਂ ਜੇਬ ਵਿੱਚ ਕੁਝ ਨਹੀਂ, ਫਿਰ ਵੀ ਕਹੋ ਵੀ ਰੱਬ ਦੀ ਬੜੀ ਰਹਿਮਤ ਹੈ। ਸਰੀਰ ਤੇ ਉਹਨੇ ਤੰਦਰੁਸਤ ਦਿੱਤਾ ਹੈ ਨਾ, ਪਰਿਵਾਰ ਤੇ ਦਿੱਤਾ ਹੈ ਨਾ, ਧਨ ਤੇ ਚਲੋ ਆਉਂਦਾ ਜਾਂਦਾ ਰਹਿੰਦਾ, ਕਦੇ ਥੋੜਾ ਕਦੇ ਵੱਧ, ਇਹ ਤੇ ਚੱਲਦਾ ਹੀ ਰਹਿੰਦਾ ਜ਼ਿੰਦਗੀ ਦੇ ਵਿੱਚ। ਜੇ ਦੁੱਖ ਵੀ ਨੇ ਤੇ ਇਹ ਕਹੋ ਕਿ ਪ੍ਰਮਾਤਮਾ ਦੀ ਬੜੀ ਬਖਸ਼ਿਸ਼ ਹੈ। ਆਪਣੀ ਸੋਚ ਬਦਲੋ, ਸਵੇਰੇ ਉੱਠ ਕੇ ਰੱਬ ਦਾ ਸ਼ੁਕਰ ਕਰੋ। ਜਦੋਂ ਅਰਦਾਸ ਕਰਦੇ ਹੋ ਉਦੋਂ ਵੀ ਇਸ ਤਰ੍ਹਾਂ ਕਹੋ। ਪਰਿਵਾਰ ਵਿੱਚ ਜਦੋਂ ਬਹਿ ਕੇ ਗੱਲਾਂ ਕਰਦੇ ਹੋ, ਉਦੋਂ ਗੱਲਾਂ 'ਚ ਵੀ ਸਾਡੇ ਸ਼ਬਦ ਹੋਣੇ ਚਾਹੀਦੇ ਨੇ ਵੀ ਬੜੀ ਕਿਰਪਾ ਮਹਾਰਾਜ ਦੀ। ਜਿਹੜੇ ਸਾਡੇ ਪੁਰਾਣੇ ਸਿੰਘ ਸੀ 18ਵੀਂ ਸਦੀ ਵਾਲੇ, ਉਹ ਘੋੜਿਆਂ ਦੀਆਂ ਕਾਠੀਆਂ ਤੇ ਬਹਿ ਕੇ, ਪਾਟੇ ਪੁਰਾਣੇ ਕੱਪੜੇ ਉਹਨਾਂ ਦੇ ਸਰੀਰ ਤੇ, ਭਾਵੇਂ ਕਈ ਦਿਨਾਂ ਤੋਂ ਭੋਜਨ ਨਹੀਂ ਮਿਲਿਆ, ਤੇ ਜੇ ਕਿਸੇ ਨੇ ਪੁੱਛਿਆ ਤੇ ਉਹਨਾਂ ਕਹਿਣਾ ਚੜ੍ਹਦੀ ਕਲਾ, ਬੜੀ ਕਿਰਪਾ। ਜੇ ਜੇਬ ਵਿੱਚ ਭੁੱਜੇ ਛੋਲੇ ਨੇ, ਬੁੱਕ ਉਹ ਵੀ ਖਾ ਕੇ ਕਹਿਣਾ ਵੀ ਲੰਗਰ ਹੋ ਗਿਆ, ਅੱਜ ਦਾ ਪ੍ਰਸ਼ਾਦਾ ਛਕ ਲਿਆ। ਔਰ ਉਹਨਾਂ ਦੇ ਉਹ ਬੋਲ ਸਨ ਜਿਨ੍ਹਾਂ ਦੇ ਬੋਲਾਂ ਕਰਕੇ ਫਿਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਾਇਮ ਹੋਇਆ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਪਿੱਛੇ ਨਾ, ਜਿਹੜਾ 18ਵੀਂ ਸਦੀ ਦਾ ਇਤਿਹਾਸ ਤੁਸੀਂ ਕਦੇ ਪੜ੍ਹਿਓ, ਜਿਹੜੇ ਆਪਣੇ ਉਸ ਟਾਈਮ ਦੇ ਸਿੰਘ ਸੀ ਨਾ, ਭਾਵੇਂ ਘਰ-ਬਾਰ ਲੁੱਟੇ ਗਏ, ਸਰੀਰ ਤੇ ਪਾਟੇ ਪੁਰਾਣੇ ਕੱਪੜੇ, ਸਰੀਰ ਤੇ ਫੱਟ ਲੱਗੇ ਨੇ,
ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਨੇ, ਕਈ ਕਈ ਦਿਨ ਸੁੱਤਿਆਂ ਨੂੰ ਹੋ ਗਿਆ, ਮਗਰ ਦੁਸ਼ਮਣ ਲੱਗਾ ਹੋਇਆ, ਝਾੜੀਆਂ 'ਚ ਰਹਿ ਰਹਿ ਕੇ ਰਾਤਾਂ ਕੱਟਦੇ ਨੇ, ਤੇ ਜਦੋਂ ਵੀ ਅਰਦਾਸ ਕਰਦੇ ਆ ਕਹਿੰਦੇ ਆ ਚੜ੍ਹਦੀ ਕਲਾ। ਸ਼ੁਕਰ ਹੈ ਪ੍ਰਮਾਤਮਾ ਦਾ। ਸਾਧ ਸੰਗਤ ਤੋਂ ਸਮਾਂ ਮੀਰ ਮੰਨੂ ਦਾ ਵੇਲੇ ਦਾ, ਜਦੋਂ ਮੀਰ ਮੰਨੂ ਨੇ ਲਾਹੌਰ ਦੀ ਧਰਤੀ ਤੇ ਸਿੱਖ ਬੀਬੀਆਂ ਨੂੰ ਵੀ ਕੈਦ ਕਰ ਲਿਆ ਸੀ, ਤੇ ਜਿਹੜੇ ਬੱਚੇ ਸੀ ਨਾ ਛੋਟੇ ਛੋਟੇ ਸਿੱਖ ਬੀਬੀਆਂ ਕੋਲ, ਗੋਦੀਆਂ 'ਚੋਂ ਕੱਢ ਕੇ ਉਹਨਾਂ ਦੇ ਸਾਹਮਣੇ ਨੇਜਿਆਂ 'ਚ ਪਰੋ ਦਿੱਤੇ ਗਏ, ਟੁਕੜੇ ਕਰਕੇ ਹਾਰ ਬਣਾ ਕੇ ਬੀਬੀਆਂ ਦੇ ਗਲਾਂ 'ਚ ਪਾ ਦਿੱਤੇ ਗਏ। ਤੇ ਉਹ ਜਿਹੜੀਆਂ ਸਿੱਖ ਬੀਬੀਆਂ ਸਨ ਇੰਨੀ ਚੜ੍ਹਦੀ ਕਲਾ ਵਾਲੀਆਂ, ਫਿਰ ਵੀ ਚੱਕੀਆਂ ਪੀਂਦੀਆਂ ਰਹੀਆਂ ਤੇ ਰੱਬ ਦਾ ਸ਼ੁਕਰ ਕਰਦੀਆਂ ਰਹੀਆਂ। ਕਹਿੰਦੇ ਜਦੋਂ ਸ਼ਾਮ ਦਾ ਸਮਾਂ ਹੁੰਦਾ ਸੀ ਨਾ, ਰਹਿਰਾਸ ਸਾਹਿਬ ਦਾ ਪਾਠ ਉਹਨਾਂ ਸਾਰੀਆਂ ਮਾਤਾਵਾਂ ਨੇ ਭੈਣਾਂ ਨੇ ਕਰਨਾ, ਬੇਸ਼ੱਕ ਗਲਾਂ 'ਚ ਬੱਚਿਆਂ ਦੇ ਟੁਕੜਿਆਂ ਦੇ ਹਾਰ ਪਏ ਨੇ, ਤੇ ਅਰਦਾਸ 'ਚ ਇਹੀ ਕਹਿਣਾ, ਸੱਚੇ ਪਾਤਸ਼ਾਹ ਸਾਰਾ ਦਿਨ ਤੇਰੇ ਹੁਕਮ ਵਿੱਚ ਚੜ੍ਹਦੀ ਕਲਾ 'ਚ ਬਤੀਤ ਹੋਇਆ, ਜਿਹੜੀ ਰਾਤ ਆਈ ਹੈ ਨਾ ਇਹ ਵੀ ਚੜ੍ਹਦੀ ਕਲਾ 'ਚ ਲੰਘਾਉਣੀ। ਤੇ ਸਾਡਾ ਜੀਵਨ ਕਿਵੇਂ ਦਾ ਅੱਜ? ਅੱਜ ਬੰਦਾ ਏਸੀ 'ਚ ਪਿਆ ਹੁੰਦਾ, ਚੰਗੇ ਰੂਮ ਵਿੱਚ, ਚੰਗੇ ਬੈੱਡ ਤੇ ਅੰਦਰ ਉਹਦਾ ਇੰਜ ਤਪਿਆ ਹੁੰਦਾ ਤੰਦੂਰ ਵਾਂਗਰਾਂ ਵੀ ਬੜਾ ਮਰ ਗਏ ਜੀ, ਬੜੇ ਦੁਖੀਆਂ ਜੀ, ਬੜੇ ਪਰੇਸ਼ਾਨ ਆ, ਪ੍ਰਮਾਤਮਾ ਨੇ ਬੜੇ ਦੁੱਖ ਦਿੱਤੇ ਸਾਨੂੰ। ਬਹੁਤ ਵੱਡੀ ਗੱਡੀ 'ਚ ਚੱਲ ਰਿਹਾ ਹੁੰਦਾ ਔਰ ਅੰਦਰੋਂ ਇੰਨੇ ਸ਼ਿਕਵਿਆਂ ਨਾਲ ਭਰਿਆ ਹੁੰਦਾ, ਸ਼ਿਕਾਇਤਾਂ ਨਾਲ ਭਰਿਆ ਹੁੰਦਾ ਵੀ ਜਿਵੇਂ ਇਸ ਬੰਦੇ ਨੂੰ ਰੱਬ ਨੇ ਸਾਰੀ ਦੁਨੀਆ ਦੇ ਦੁੱਖ ਇਹਦੀ ਝੋਲੀ 'ਚ ਪਾਤੇ ਹੋਣ। ਕਦੇ ਉਸ ਟਾਈਮ ਦੇ ਸਿੱਖਾਂ ਦਾ ਇਤਿਹਾਸ ਪੜ੍ਹੋ, ਕਦੇ ਉਸ ਟਾਈਮ ਦੀਆਂ ਮਾਤਾਵਾਂ ਦਾ, ਗੁਰਸਿੱਖ ਬੀਬੀਆਂ ਦਾ ਇਤਿਹਾਸ ਪੜ੍ਹੋ, ਜਿਨ੍ਹਾਂ ਨੇ ਇੰਨੇ ਦੁੱਖ ਹੰਢਾ ਕੇ ਵੀ ਚੜ੍ਹਦੀ ਕਲਾ 'ਚ ਰਹਿ ਕੇ ਆਪਣਾ ਜੀਵਨ ਗੁਜ਼ਾਰਿਆ। ਪਰ ਸਹੂਲਤਾਂ ਨੇ ਸਾਨੂੰ ਇੰਨਾ ਕਮਜ਼ੋਰ ਕਰਤਾ। ਜਿਹੜੀਆਂ ਸਹੂਲਤਾਂ ਹੁੰਦੀਆਂ ਨੇ ਨਾ, ਇਹ ਬੰਦੇ ਨੂੰ ਹੌਲੀ ਹੌਲੀ ਕਮਜ਼ੋਰ ਕਰ ਦਿੰਦੀਆਂ ਨੇ, ਤੇ ਕਮਜ਼ੋਰ ਹੀ ਕਰ ਰਹੀਆਂ ਨੇ। ਜਿਵੇਂ ਪੁਰਾਣੇ ਸਮਿਆਂ ਜਿਹੜੇ ਸਾਡੇ ਬਜ਼ੁਰਗ ਹੁੰਦੇ ਸੀ, ਮੰਨ ਲਓ ਜਿਵੇਂ ਦਾਸ ਵੀ ਖੇਤੀ ਨਾਲ ਜੁੜਿਆ ਹੋਇਆ, ਜਿਵੇਂ ਸਾਡੇ ਪੁਰਾਣੇ ਬਜ਼ੁਰਗ ਹੁੰਦੇ ਸੀ, ਉਹ ਸਾਰਾ ਸਾਰਾ ਦਿਨ ਉਹਨਾਂ ਨੇ ਖੇਤਾਂ 'ਚ ਕੰਮ ਕਰਨਾ, ਧੁੱਪੇ ਕੰਮ ਕਰਨਾ, ਹਲ ਵਾਹੁਣੇ, ਕੋਈ ਪਰਵਾਹ ਹੀ ਨਹੀਂ ਸੀ ਹੁੰਦੀ। ਤੇ ਹੁਣ ਸਾਡੇ ਸਰੀਰ ਇੰਨੇ ਨਾਜ਼ੁਕ ਹੋ ਗਏ ਆ, ਅਸੀਂ 1 ਘੰਟਾ ਵੀ ਖੇਤ 'ਚ ਕੰਮ ਨਹੀਂ ਕਰ ਸਕਦੇ। ਕਿਤੇ 2-4 ਘੰਟੇ ਸਾਨੂੰ ਕੰਮ ਕਰਨਾ ਪੈ ਜੇ ਥੱਕ ਜਾਂਦੇ ਹਾਂ। ਕਿਉਂ? ਕਿਉਂਕਿ ਸਾਨੂੰ ਸਹੂਲਤਾਂ ਨੇ ਸਾਧ ਸੰਗਤ ਜੀ ਬੜੇ ਨਾਜ਼ੁਕ ਜਿਹਾ ਬਣਾਤਾ, ਬੜਾ ਕਮਜ਼ੋਰ ਕਰਤਾ, ਸਾਨੂੰ ਅੰਦਰੋਂ ਵੀਕ ਕਰਤਾ। ਛੋਟੇ ਛੋਟੇ ਦੁੱਖ ਸਾਨੂੰ ਤੋੜ ਦਿੰਦੇ ਨੇ, ਛੋਟੀਆਂ ਛੋਟੀਆਂ ਮੁਸ਼ਕਲਾਂ ਸਾਨੂੰ ਅੰਦਰੋਂ ਤੋੜ ਕੇ ਰੱਖ ਦਿੰਦੀਆਂ ਨੇ। ਤੇ ਗੁਰਮੁਖ ਪਿਆਰਿਓ, ਗੁਰੂ ਸਾਹਿਬ ਜੀ ਆਪਣੀ ਬਾਣੀ 'ਚ ਹੀ ਸਮਝਾਉਂਦੇ ਨੇ ਵੀ ਹੁਕਮ 'ਚ ਰਹਿਣਾ ਸਿੱਖ ਲੈ। ਕਿਵ ਸਚਿਆਰਾ ਹੋਈ ਹੈ, ਕਿਵ ਕੂੜਾ ਟੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਗੁਰੂ ਨਾਨਕ ਦੇਵ ਸਾਹਿਬ ਬਚਨ ਕਰ ਗਏ ਨੇ, ਜਿੱਥੇ ਮਰਜੀ ਭੱਜ ਲੈ, ਜਿੱਥੇ ਮਰਜੀ ਭਟਕ ਲੈ, ਜਿੰਨਾ ਮਰਜੀ ਧਨ ਇਕੱਠਾ ਕਰ ਲੈ, ਜਿੱਡੀ ਮਰਜੀ ਉੱਚੀ ਪਦਵੀ ਤੇ ਪਹੁੰਚ ਜਾ, ਪਰ ਇੱਕ ਗੱਲ ਯਾਦ ਰੱਖੀ, ਜੇ ਤੈਨੂੰ ਹੁਕਮ 'ਚ ਰਹਿਣਾ ਨਹੀਂ ਨਾ ਆਇਆ ਤੇ ਤੂੰ ਕਦੇ ਵੀ ਸੁਖੀ ਨਹੀਂ ਹੋ ਸਕਦਾ। ਕਿਉਂਕਿ ਜਿਵੇਂ ਮਹਾਤਮਾ ਬੁੱਧ ਜੀ ਨੇ ਗੱਲ ਕਹੀ ਨਾ, ਮਹਾਤਮਾ ਬੁੱਧ ਜਿਨ੍ਹਾਂ ਦਾ ਜਨਮ ਨੇਪਾਲ ਵਿੱਚ ਹੋਇਆ ਸੀ, ਬੁੱਧ ਧਰਮ ਕਦੇ ਸਾਡੇ ਦੇਸ਼ ਵਿੱਚ ਵੀ ਬਹੁਤ ਫੈਲਿਆ। ਬੁੱਧ ਧਰਮ ਅੱਜ ਚਾਈਨਾ ਦੇ ਵਿੱਚ, ਜਾਪਾਨ ਵਿੱਚ, ਕੋਰੀਆ 'ਚ, ਤਿੱਬਤ ਵਿੱਚ, ਥਾਈਲੈਂਡ 'ਚ, ਇਹਨਾਂ ਦੇਸ਼ਾਂ 'ਚ ਬਹੁਤ ਸਾਰੇ ਅਨੁਯਾਈ ਨੇ ਬੁੱਧ ਧਰਮ ਨੂੰ ਮੰਨਣ ਵਾਲੇ। ਤੇ ਮਹਾਤਮਾ ਬੁੱਧ ਜੀ ਦਾ ਜਿਹੜਾ ਮੁੱਖ ਉਹਨਾਂ ਨੇ ਗੱਲ ਕਹੀ ਸੀ, ਉਹ ਸੀ ਵੀ ਸੰਸਾਰ ਦੁੱਖਾਂ ਦਾ ਘਰ ਹੈ ਤੇ ਹਰ ਸੁੱਖ ਦੇ ਪਿੱਛੇ ਦੁੱਖ ਲੁਕਿਆ ਹੋਇਆ। ਉਹਨਾਂ ਦੇ ਕੁਝ ਗੱਲਾਂ ਸਿੱਖ ਧਰਮ ਨਾਲ ਮੇਲ ਖਾਂਦੀਆਂ ਨੇ, ਕੁਝ ਵਿਚਾਰਧਾਰਾ, ਪਰ ਕੁਝ ਚੀਜ਼ਾਂ ਦਾ ਬਹੁਤ ਵੱਡਾ ਫਰਕ ਵੀ ਹੈ। ਜਿਵੇਂ ਮਹਾਤਮਾ ਬੁੱਧ ਜੀ, ਉਹਨਾਂ ਦਾ ਪ੍ਰਮਾਤਮਾ ਵਿੱਚ ਵਿਸ਼ਵਾਸ ਨਹੀਂ ਸੀ, ਉਹ ਪ੍ਰਮਾਤਮਾ ਬਾਰੇ ਬਿਲਕੁਲ ਚੁੱਪ ਨੇ। ਉਹ ਆਤਮਾ ਨੂੰ ਵੀ ਨਹੀਂ ਮੰਨਦੇ, ਆਵਾਗਮਨ ਨੂੰ ਮੰਨਦੇ ਨੇ ਵੀ 84 ਲੱਖ ਦਾ ਗੇੜ ਹੈ, ਕਰਮਾਂ ਦਾ ਫਲ ਵੀ ਮੰਨਦੇ ਨੇ, ਆਵਾਗਮਨ ਨੂੰ ਵੀ ਮੰਨਦੇ ਨੇ। ਨਾ ਪ੍ਰਮਾਤਮਾ ਨੂੰ ਮੰਨਦੇ ਨੇ, ਨਾ ਆਤਮਾ ਨੂੰ ਮੰਨਦੇ ਨੇ। ਹਾਲਾਂਕਿ ਜੈਨ ਧਰਮ ਜਿਹੜਾ ਹੈ ਉਹਦੇ 'ਚ ਆਤਮਾ ਨੂੰ ਮੰਨਦੇ ਨੇ, ਪ੍ਰਮਾਤਮਾ ਨੂੰ ਨਹੀਂ ਮੰਨਦੇ। ਬਹੁਤ ਤਰ੍ਹਾਂ ਦੇ ਇਸ ਤਰ੍ਹਾਂ ਦੇ ਧਰਮ ਦੁਨੀਆ 'ਤੇ ਪੈਦਾ ਹੋਏ ਨੇ। ਜਿਵੇਂ ਇੱਕ ਚਾਰਵਕ ਮਤ ਪੈਦਾ ਹੋਇਆ, ਚਾਰਵਕ, ਜੋ ਮਹਾਤਮਾ ਬੁੱਧ ਜੀ ਤੋਂ ਪਹਿਲਾਂ ਪੈਦਾ ਹੋਇਆ, ਔਰ ਉਹਨਾਂ ਦਾ ਉਪਦੇਸ਼ ਹੀ ਇਹ ਸੀ ਵੀ ਨਾ ਪ੍ਰਮਾਤਮਾ ਨਾ ਆਤਮਾ, ਬਸ ਮਨ ਨੂੰ ਖੁੱਲ੍ਹਾ ਛੱਡ ਦਿਓ, ਆਜ਼ਾਦ ਛੱਡ ਦਿਓ, ਜੋ ਤੁਹਾਡਾ ਮਨ ਕਰਦਾ ਉਹ ਕਰੋ, ਜੋ ਤੁਸੀਂ ਸੁੱਖ ਭੋਗਣਾ ਚਾਹੁੰਦੇ ਹੋ ਭੋਗੋ, ਧਨ ਇਕੱਠਾ ਕਰੋ, ਸ਼ਰਾਬ ਪੀਓ, ਨਸ਼ੇ ਕਰੋ। ਉਹਨਾਂ ਨੇ ਇਸ ਚੀਜ਼ ਦਾ ਪ੍ਰਚਾਰ ਕੀਤਾ, ਪਰ ਉਹ 7ਵੀਂ 8ਵੀਂ ਸਦੀ ਤੱਕ ਆਉਂਦਿਆਂ ਉਹ ਖਤਮ ਹੋ ਗਿਆ। ਚਾਰਵਕ ਮਤ ਪੂਰੀ ਦੁਨੀਆ ਦੇ ਵਿੱਚੋਂ ਖਤਮ ਹੋ ਗਿਆ। ਉਸ ਤੋਂ ਬਾਅਦ ਵਾਮ ਮਾਰਗ ਚੱਲਿਆ, ਉਹਦੇ 'ਚੋਂ ਨਿਕਲਿਆ, ਉਹ ਵੀ ਖਤਮ ਹੋ ਗਿਆ।
ਅੱਜ ਅਸੀਂ ਕਹਿੰਦੇ ਨਾ ਵੀ ਜਿਹੜੀ ਪੱਛਮੀ ਸੱਭਿਅਤਾ ਉਹਦਾ ਬੜਾ ਪ੍ਰਭਾਵ ਪੈ ਰਿਹਾ ਵੀ ਅੱਗੋਂ ਬੱਚਿਆਂ ਦਾ ਜੀਵਨ ਬਦਲ ਗਿਆ, ਪਹਿਰਾਵਾ ਬਦਲ ਗਿਆ, ਖਾਣ ਪਾਣ ਬਦਲ ਗਿਆ। ਪਰ ਇਹ ਚੀਜ਼ਾਂ ਅੱਜ ਤੋਂ 2,500-3 ਹਜ਼ਾਰ ਸਾਲ ਪਹਿਲਾਂ ਵੀ ਹੋ ਚੁੱਕੀਆਂ ਨੇ। ਸ਼ਾਇਦ ਗੁਰੂ ਨਾਨਕ ਦੇਵ ਸਾਹਿਬ ਨੇ ਉਸ ਪਾਸੇ ਇਸ਼ਾਰਾ ਕੀਤਾ ਵੀ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਵੀ ਮਨ ਕਦੇ ਵੀ ਨਹੀਂ ਰੱਜ ਸਕਦਾ। ਜੇ ਅਸੀਂ ਕਹੀਏ ਨਾ ਵੀ ਸਾਰੇ ਪਦਾਰਥ ਦੁਨੀਆ ਦੇ ਇਕੱਠੇ ਕਰਕੇ ਮਨ ਨੂੰ ਦੇ ਦਈਏ, ਢੇਰ ਲਾ ਦਈਏ, ਮਨ ਤਾਂ ਵੀ ਨਹੀਂ ਰੱਜੇਗਾ, ਮਨ ਫਿਰ ਵੀ ਭੁੱਖਾ ਰਹੇਗਾ। ਤੇ ਮਹਾਤਮਾ ਬੁੱਧ ਜੀ ਦਾ ਜਿਹੜਾ ਮੁੱਖ ਉਪਦੇਸ਼ ਜਿੱਥੋਂ ਉਹਨਾਂ ਨੇ ਸ਼ੁਰੂਆਤ ਕੀਤੀ ਵੀ ਸੰਸਾਰ ਦੁੱਖਾਂ ਦਾ ਘਰ ਹੈ ਤੇ ਹਰ ਸੁੱਖ ਦੇ ਪਿੱਛੇ ਦੁੱਖ ਲੁਕਿਆ ਹੋਇਆ ਹੈ। ਪਰ ਗੁਰੂ ਸਾਹਿਬ ਜੀ ਇਹ ਸਮਝਾਉਂਦੇ ਨੇ ਸੰਸਾਰ ਨੂੰ ਦੁੱਖਾਂ ਦਾ ਘਰ ਸਮਝ ਕੇ ਛੱਡਣਾ ਨਹੀਂ, ਸੰਸਾਰ 'ਚ ਹੀ ਰਹਿਣਾ। ਇਹ ਦੁੱਖ ਹੀ ਤੈਨੂੰ ਪ੍ਰਮਾਤਮਾ ਨਾਲ ਮਿਲਾਉਣਗੇ। ਹਾਂ ਠੀਕ ਹੈ, ਗੁਰੂ ਸਾਹਿਬ ਜੀ ਨੇ ਇਹ ਵੀ ਬਚਨ ਕੀਤਾ ਕਿ ਦੁੱਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਮ ਨਾ ਹੋਈ, ਵੀ ਹਰ ਸੁੱਖ ਦੇ ਪਿੱਛੇ ਵੀ ਦੁੱਖ ਹੀ ਲੁਕਿਆ ਹੋਇਆ। ਜਿਨ੍ਹਾਂ ਨੂੰ ਅਸੀਂ ਸੁੱਖ ਸਮਝਦੇ ਹਾਂ ਨਾ, ਉਹਦੇ ਪਿੱਛੇ ਵੀ ਕਿਤੇ ਨਾ ਕਿਤੇ ਦੁੱਖ ਹੀ ਹੁੰਦਾ, ਪਰ ਸਾਨੂੰ ਸਮਝ ਨਹੀਂ ਆਉਂਦਾ। ਕਈ ਵਾਰੀ ਬੰਦਾ ਔਲਾਦ ਮੰਗਦਾ ਰਹਿੰਦਾ ਵੀ ਮੈਨੂੰ ਬੱਚੇ ਦੇ, ਔਰ ਬੱਚੇ ਕਈ ਵਾਰੀ ਕੁਝ ਇਸ ਤਰ੍ਹਾਂ ਦੇ ਪਰਿਵਾਰ ਹੁੰਦੇ ਨੇ, ਮੰਨ ਲਓ ਬੱਚਾ ਵੱਡਾ ਹੋਇਆ, ਨਸ਼ੇ ਕਰਨ ਲੱਗ ਪਿਆ, ਮਾਂ ਪਿਓ ਨੂੰ ਪਰੇਸ਼ਾਨ ਕਰਨ ਲੱਗ ਪਿਆ, ਉਹ ਜਿਹੜੀ ਖੁਸ਼ੀ ਸੀ ਉਹਦੇ ਜਨਮ ਦੀ ਉਹ ਦੁੱਖ ਵਿੱਚ ਬਦਲ ਗਈ। ਨਵੀਂ ਕਾਰ ਖਰੀਦ ਕੇ ਲਿਆਏ, ਬੜੀ ਖੁਸ਼ੀ ਮਨਾਈ, ਬੜੇ ਖੁਸ਼, ਔਰ ਇੱਕ ਦਿਨ ਕੋਈ ਹਾਦਸਾ ਹੋ ਗਿਆ, ਦੁੱਖ ਬਣ ਗਿਆ। ਹਰ ਸੁੱਖ ਦੇ ਪਿੱਛੇ ਤੁਹਾਨੂੰ ਦੁੱਖ ਨਜ਼ਰ ਆਏਗਾ। ਮੰਨ ਲਓ ਕੁਝ ਇਸ ਤਰ੍ਹਾਂ ਦਾ ਖਾਂਦੇ ਰਹੇ ਜਿਹਦੇ ਨਾਲ ਸਾਨੂੰ ਬੜਾ ਸੁੱਖ ਮਿਲਦਾ ਰਿਹਾ, ਸਰੀਰ ਨੂੰ, ਜ਼ੁਬਾਨ ਨੂੰ ਬੜਾ ਰਸ ਮਿਲਦਾ ਰਿਹਾ, ਔਰ ਇਸ ਤਰ੍ਹਾਂ ਦੀਆਂ ਚੀਜ਼ਾਂ ਖਾ ਖਾ ਕੇ ਸਰੀਰ ਨੂੰ ਰੋਗੀ ਕਰ ਲਿਆ, ਉਹ ਹੀ ਜਿਹੜਾ ਸੁੱਖ ਸੀ ਦੁੱਖ ਬਣ ਗਿਆ। ਹਰ ਸੁੱਖ ਦੇ ਪਿੱਛੇ ਦੁੱਖ ਲੁਕਿਆ ਹੋਇਆ ਹੈ। ਜਿਨ੍ਹਾਂ ਨੂੰ ਅਸੀਂ ਸੁੱਖ ਸਮਝਦੇ ਹਾਂ ਨਾ, ਅਸਲ 'ਚ ਉੱਤੇ ਲੇਅਰ ਬਣੀਆਂ ਹੋਈਆਂ ਨੇ ਸੁੱਖਾਂ ਦੀਆਂ, ਪਰ ਕਈ ਵਾਰੀ ਜਿਨ੍ਹਾਂ ਨੂੰ ਅਸੀਂ ਸੁੱਖ ਸਮਝਦੇ ਹਾਂ ਨਾ, ਉਹਦੇ ਪਿੱਛੇ ਬਹੁਤ ਵੱਡੇ ਵੱਡੇ ਦੁੱਖ ਵੀ ਛਿਪੇ ਹੁੰਦੇ ਨੇ। ਔਰ ਜਿਨ੍ਹਾਂ ਨੂੰ ਕਈ ਵਾਰੀ ਅਸੀਂ ਦੁੱਖ ਸਮਝਦੇ ਹਾਂ, ਉੱਤੇ ਦੁੱਖ ਦੀਆਂ ਲੇਅਰ ਬਣੀਆਂ ਹੁੰਦੀਆਂ ਨੇ, ਪਰ ਉਹਦੀ ਗਹਿਰਾਈ ਵਿੱਚ ਬੜਾ ਵੱਡਾ ਸੁੱਖ ਛਿਪਿਆ ਹੁੰਦਾ। ਕਈ ਵਾਰੀ ਬੰਦੇ ਦੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੇ ਦੁੱਖ ਆ ਜਾਂਦੇ ਨੇ, ਬੰਦਾ ਕਹਿੰਦਾ ਵੀ ਬੜੇ ਦੁਖੀ, ਬੜੇ ਪਰੇਸ਼ਾਨ, ਉਹ ਦੁੱਖ ਬੰਦੇ ਨੂੰ ਪਰਮਾਤਮਾ ਨਾਲ ਜੋੜ ਦਿੰਦਾ। ਉਹ ਤੋਂ ਦੁੱਖ ਬੰਦੇ ਨੂੰ ਮਿਹਨਤ ਕਰਨੀ ਸਿਖਾ ਦਿੰਦਾ। ਉਹ ਦੁੱਖ ਬੰਦੇ ਨੂੰ ਕਿਸੇ ਨਵੇਂ ਰਾਹ ਤੇ ਲੈ ਜਾਂਦਾ, ਨਵੇਂ ਮੁਕਾਮ ਤੇ ਲੈ ਜਾਂਦਾ, ਨਵੀਂ ਮੰਜ਼ਿਲ ਤੇ ਲੈ ਜਾਂਦਾ। ਉਹ ਦੁੱਖ ਹੀ ਬੰਦੇ ਦਾ ਜੀਵਨ ਬਦਲ ਦਿੰਦਾ। ਸੋ ਗੁਰੂ ਸਾਹਿਬ ਫਰਮਾਉਂਦੇ ਨੇ ਵੀ ਜੇ ਤੈਨੂੰ ਹੁਕਮ 'ਚ ਰਹਿਣਾ ਆ ਗਿਆ, ਹੁਕਮ 'ਚ ਜਿਉਣਾ ਆ ਗਿਆ, ਤੇ ਜਿਹੜਾ ਤੇਰਾ ਪੂਰੇ ਦਾ ਪੂਰਾ ਜੀਵਨ ਹੈ ਨਾ, ਉਹ ਬਦਲ ਜਾਏਗਾ। ਪਰ ਇਹ ਹੁਕਮ 'ਚ ਰਹਿਣਾ ਤਾਂ ਆਏਗਾ ਜੇ ਤੇਰਾ ਪ੍ਰਮਾਤਮਾ ਤੇ ਵਿਸ਼ਵਾਸ ਬਣੇਗਾ। ਹੁਕਮ 'ਚ ਰਹਿਣਾ ਕੀ ਹੈ? ਤੁਸੀਂ ਨਾ ਇਹ ਚੀਜ਼ ਕਦੇ ਟਰਾਈ ਕਰਿਓ। ਮੰਨ ਲਓ ਅਸੀਂ ਸਵੇਰ ਦਾ ਦਿਨ ਸ਼ੁਰੂ ਕੀਤਾ, ਮੰਨ ਲਓ ਕੱਲ੍ਹ ਦਾ ਦਿਨ ਚੜ੍ਹਿਆ, ਅਸੀਂ ਸਵੇਰੇ ਉੱਠੇ, ਨਿਤਨੇਮ ਕੀਤਾ, ਅਰਦਾਸ ਕੀਤੀ, ਤੇ ਸਵੇਰ ਤੋਂ ਹੀ ਅਰਦਾਸ ਕਰਿਓ, ਸੋਚਿਓ ਬਈ ਅੱਜ ਮੈਂ ਨਾ ਕੁਝ ਨਹੀਂ ਸੋਚਣਾ, ਜੋ ਵਾਹਿਗੁਰੂ ਕਰੇਗਾ ਵਧੀਆ ਹੀ ਹੋਏਗਾ, ਜਿੱਥੇ ਉਹ ਲੈ ਜਾਏਗਾ, ਜਿਵੇਂ ਕਰਾਏਗਾ। ਠੀਕ ਹੈ, ਮੈਂ ਆਪਣੀ ਮਿਹਨਤ ਕਰਨੀ ਹੈ, ਜੇ ਮੈਂ ਦੁਕਾਨਦਾਰੀ ਕਰਦਾ, ਜਾ ਕੇ ਦੁਕਾਨ ਖੋਲ੍ਹਣੀ ਹੈ, ਦੁਕਾਨ ਤੇ ਬਹਿਣਾ, ਪਰ ਮੈਂ ਨਹੀਂ ਸੋਚਣਾ ਵੀ ਅੱਜ ਕਿੰਨੇ ਗਾਹਕ ਆਉਣਗੇ, ਕਿੰਨਾ ਧਨ ਕਮਾਵਾਂਗਾ। ਬਸ ਉਹਦੇ ਹੁਕਮ ਵਿੱਚ ਆਪਣੀ ਕਿਰਤ ਕਰਨੀ ਹੈ, ਜੋ ਉਹ ਦੇ ਦੇਗਾ। ਇੱਕ ਦਿਨ ਤੁਸੀਂ ਕਦੇ ਇਸ ਤਰ੍ਹਾਂ ਲੰਘਾ ਕੇ ਵੇਖਿਓ, ਸਾਰਾ ਦਿਨ ਤੁਹਾਡੀ ਚਿੰਤਾ ਦਾ ਬੋਝ ਲੈ ਜਾਏਗਾ, ਆਨੰਦ 'ਚ ਨਿਕਲੇਗਾ ਸਾਰਾ ਦਿਨ। ਫਿਰ ਉਹਨੂੰ ਪੂਰੇ ਇੱਕ ਵੀਕ ਲਈ ਕਰੋ, ਫਿਰ ਹੌਲੀ ਹੌਲੀ ਆਦਤ ਹੀ ਬਣ ਜਾਏਗੀ ਵੀ ਜੋ ਪ੍ਰਮਾਤਮਾ ਕਰਦਾ, ਜੋ ਵਾਹਿਗੁਰੂ ਕਰਦਾ। ਵੈਸੇ ਤਾਂ ਸਾਡਾ ਭੁਲੇਖਾ ਹੀ ਹੈ, ਅਸੀਂ ਕੁਝ ਕਰਦੇ ਹਾਂ। ਜਿਵੇਂ ਕਹਿੰਦੇ, ਇੱਕ ਵਾਰੀ ਨਾ ਇੱਕ ਰੱਥ ਜਾ ਰਿਹਾ ਸੀ ਤੇ ਉਹਦੇ ਅੱਗੇ 6-7 ਘੋੜੇ ਜੁੜੇ ਹੋਏ ਸਨ, ਤੇ ਉਹ ਜਿਹੜਾ ਪਹੀਆ ਘੁੰਮ ਰਿਹਾ ਸੀ ਨਾ, ਉਹਦੀ ਕਿੱਲੀ ਦੇ ਉੱਤੇ ਇੱਕ ਮੱਖੀ ਬਹਿ ਗਈ, ਤੇ ਕੱਚਾ ਰਾਹ ਸੀ, ਬੜੀ ਧੂੜ ਉੱਡੇ। ਮੱਖੀ ਸੋਚਣ ਲੱਗੀ ਵੀ ਇਹ ਸ਼ਾਇਦ ਇਹ ਧੂੜ ਮੈਂ ਉਡਾ ਰਹੀ ਹਾਂ। ਕਹਿਣ ਲੱਗੀ ਅੱਜ ਤੇ ਕਮਾਲ ਹੀ ਹੋ ਗਈ ਹੈ ਵੀ ਮੇਰੇ ਕਰਕੇ ਇੰਨੀ ਧੂੜ ਉੱਡ ਰਹੀ ਹੈ। ਪਰ ਉਸ ਮੱਖੀ ਨੂੰ ਕੌਣ ਸਮਝਾਏ ਵੀ ਤੂੰ ਤੇ ਬਹੁਤ ਛੋਟੀ ਐ, ਇਹ ਧੂੜ ਤੇਰੇ ਕਰਕੇ ਨਹੀਂ ਉੱਡ ਰਹੀ। ਇਹ ਜਿਹੜੇ 6-7 ਘੋੜੇ ਅੱਗੇ ਭੱਜ ਰਹੇ ਨੇ ਨਾ ਰੱਥ ਅੱਗੇ, ਇਹ ਜਿਹੜੇ ਰੱਥ ਦੇ ਪਹੀਏ ਘੁੰਮ ਰਹੇ ਨੇ, ਉਹਦੇ ਕਰਕੇ ਧੂੜ ਉੱਡ ਰਹੀ ਹੈ। ਸਾਡੀ ਹਾਲਤ ਵੀ ਮੱਖੀ ਵਰਗੀ ਹੈ। ਅਸੀਂ ਸੋਚਦੇ ਹਾਂ ਵੀ ਅਸੀਂ ਕੁਝ ਕਰਦੇ ਹਾਂ, ਮੇਰੇ ਕਰਕੇ ਕੁਝ ਹੁੰਦਾ ਹੈ, ਮੈਂ ਕੁਝ ਕਰਦਾ। ਇਹ ਸਾਡਾ ਭੁਲੇਖਾ ਹੈ। ਅਸੀਂ ਤੇ ਆਪਣੀ ਤਾਕਤ ਨਾਲ 2 ਪੈਰਾਂ ਤੇ ਉੱਠ ਕੇ 2 ਕਦਮ ਤੁਰ ਵੀ ਨਹੀਂ ਸਕਦੇ ਜੇ ਪ੍ਰਮਾਤਮਾ ਦੀ ਮਰਜ਼ੀ ਨਾ ਹੋਵੇ। ਜੇ ਅਸੀਂ ਤੁਰੇ ਫਿਰਦੇ ਹਾਂ ਨਾ, ਇਹ ਵੀ ਉਹਦਾ ਹੁਕਮ ਹੀ ਹੈ। ਜੇ ਸਾਡੇ ਸਾਹ ਚੱਲ ਰਹੇ ਨੇ, ਇਹ ਵੀ ਉਹਦਾ ਹੁਕਮ ਹੈ। ਜੇ ਹੁਕਮ ਚੋਂ ਬਾਹਰ ਹੁੰਦਾ
ਤੇ ਕੋਈ ਬੰਦਾ ਮਰਦਾ ਹੀ ਨਾ, ਸਾਹਾਂ ਨੂੰ ਰੋਕ ਲੈਂਦਾ। ਸਾਹ ਵੀ ਸਾਡੇ ਹੱਥ ਵਿੱਚ ਨਹੀਂ, ਜਿਹੜਾ ਬਲੱਡ ਸਾਡੇ ਸਰੀਰ 'ਚ ਘੁੰਮ ਰਿਹਾ ਇਹ ਵੀ ਸਾਡੇ ਹੱਥ ਵਿੱਚ ਨਹੀਂ, ਜਿਹੜੇ ਵਿਚਾਰ ਅੰਦਰ ਪੈਦਾ ਹੋ ਰਹੇ ਨੇ ਫੁਰਨੇ ਇਹ ਵੀ ਸਾਡੇ ਹੱਥ ਵਿੱਚ ਨਹੀਂ। ਇੱਕ ਫੁਰਨਾ ਉਹ ਚੰਗਾ ਪੈਦਾ ਕਰ ਦਿੰਦਾ, ਚੰਗੇ ਰਾਹ ਤੇ ਲੈ ਜਾਂਦਾ, ਉਹਦੇ ਹੁਕਮ 'ਚ ਹੀ ਹੁੰਦਾ ਸਾਰਾ ਕੁਝ। ਪਰ ਸਾਧ ਸੰਗਤ ਹੁਕਮ ਤੋਂ ਬਾਹਰ ਹੋ ਕੇ ਦੁਖੀ ਹੁੰਨੇ ਆ। ਹੁਕਮ 'ਚ ਰਹਿਣ ਦਾ ਭਾਵ ਇਹ ਹੈ ਵੀ ਸਾਰਾ ਕੁਝ ਸਮਰਪਿਤ ਕਰ ਦੇਣਾ, ਜਿਵੇਂ ਗੁਰੂ ਅੰਗਦ ਦੇਵ ਸਾਹਿਬ ਨੇ ਕਰਤਾ ਵੀ ਜੋ ਕਰਦਾ ਪ੍ਰਮਾਤਮਾ ਕਰਦਾ, ਜੋ ਕਰੇਗਾ ਚੰਗਾ ਹੀ ਕਰੇਗਾ, ਜੋ ਕਰੇਗਾ ਠੀਕ ਹੀ ਕਰੇਗਾ। ਕਿਉਂਕਿ ਸਾਡੀਆਂ ਇੱਛਾਵਾਂ ਵੱਡੀਆਂ ਹੁੰਦੀਆਂ ਨੇ ਔਰ ਕਈ ਵਾਰੀ ਉਹਦੇ ਤੋਂ ਸਾਨੂੰ ਘੱਟ ਮਿਲਦਾ, ਅਸੀਂ ਦੁਖੀ ਹੋ ਜਾਂਦੇ ਹਾਂ ਵੀ ਮੈਂ ਸੋਚਿਆ ਤੇ ਬੜਾ ਜ਼ਿਆਦਾ ਸੀ, ਮਿਲਿਆ ਘੱਟ। ਤੇ ਜੇ ਸੋਚਿਆ ਹੀ ਨਾ ਹੋਵੇ, ਛੱਡੇ ਹੀ ਪ੍ਰਮਾਤਮਾ ਤੇ ਹੋਵੇ, ਫਿਰ ਭਾਵੇਂ ਵੱਧ ਮਿਲ ਜੇ ਘੱਟ ਮਿਲ ਜੇ ਚੰਗਾ ਹੀ ਚੰਗਾ ਹੈ, ਕਿਉਂਕਿ ਪ੍ਰਮਾਤਮਾ ਦੇ ਪਹਿਲਾਂ ਹੀ ਛੱਡਿਆ ਹੋਇਆ। ਔਰ ਜੇ ਵਿਸ਼ਵਾਸ ਅੰਦਰ ਆ ਗਿਆ ਤੇ ਫਿਰ ਮਨ ਕਦੇ ਨਹੀਂ ਡੋਲੇਗਾ। ਇੱਕ ਬੇਨਤੀ ਕਰਕੇ ਸਮਾਪਤੀ ਕਰਨ ਲੱਗਾ। ਤੁਸੀਂ ਗੁਰਬਾਣੀ 'ਚੋਂ ਵੀ ਇਹ ਬਚਨ ਪੜ੍ਹਦੇ ਹੋ ਨਾ ਕਿ ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰੂ ਮੇਰੇ ਸਦਾ ਨਾਲ ਹੈ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਓ ਪਿੰਡ ਸਭ ਤੇਰੀ ਰਾਸ। ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਕਨੇਰੇ। ਵੀ ਸਾਰੇ ਸੁੱਖ ਜਿਹੜੇ ਨੇ ਉਹ ਤੇਰੀ ਕਿਰਪਾ ਦੇ ਵਿੱਚ ਹੀ ਨੇ। ਇੱਕ ਬੇਨਤੀ ਕਰਕੇ ਸਮਾਪਤੀ ਕਰਨ ਲੱਗਾ। ਕਹਿੰਦੇ ਨਾ ਜਿਵੇਂ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਸਮੁੰਦਰੀ ਬੇੜਾ ਤੁਰਨ ਲੱਗਿਆ ਸੀ ਕਿਸੇ ਸਮੁੰਦਰ ਦੇ ਕਿਨਾਰੇ ਤੋਂ, ਤੇ ਜਿਹੜਾ ਉਹਦਾ ਪਾਇਲਟ ਸੀ ਨਾ, ਬਹੁਤ ਸਾਰੇ ਲੋਕ ਉਸ ਬੇੜੇ ਵਿੱਚ ਆ ਕੇ ਬਹਿ ਚੁੱਕੇ ਸਨ। ਜਿਹੜਾ ਉਹਦਾ ਮਲਾਹ ਸੀ ਉਹ ਸਾਰਿਆਂ ਨੂੰ ਕਹਿਣ ਲੱਗਾ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰਨਿੰਗ ਦੇਣੀ ਚਾਹੁੰਦਾ। ਪਹਿਲਾਂ ਜਿਹੜੇ ਪਾਣੀਆਂ 'ਚੋਂ ਅਸੀਂ ਲੰਘ ਕੇ ਜਾਣਾ ਹੈ, ਬੜਾ ਤੂਫਾਨ ਆਉਂਦਾ ਹੈ, ਬੜੀਆਂ ਉੱਚੀਆਂ ਉੱਚੀਆਂ ਲਹਿਰਾਂ ਉੱਠਦੀਆਂ ਨੇ, ਪਰ ਧਿਆਨ ਰੱਖਿਓ ਮੇਰਾ ਬੜੇ ਸਾਲਾਂ ਦਾ ਤਜਰਬਾ ਹੈ, ਮੈਂ ਤੁਹਾਨੂੰ ਕਿਨਾਰੇ ਤੇ ਲੈ ਜਾਵਾਂਗਾ, ਡੁੱਬਣ ਨਹੀਂ ਦਿਆਂਗਾ, ਕਿਨਾਰੇ ਤੇ ਲਾ ਦਿਆਂਗਾ, ਪਰ ਡੋਲਿਓ ਨਾ, ਰੋਇਓ ਨਾ, ਸ਼ਾਂਤ ਬੈਠੇ ਰਹੋ। ਚਲੋ ਜੀ, ਉਹ ਬੇੜਾ ਤੁਰਿਆ। 2-4 ਘੰਟਿਆਂ ਬਾਅਦ ਜਦੋਂ ਵਿਚਾਲੇ ਪਹੁੰਚਿਆ, ਇੱਕਦਮ ਸਮੁੰਦਰ ਦੀਆਂ ਉੱਚੀਆਂ ਉੱਚੀਆਂ ਲਹਿਰਾਂ ਉੱਠਣ ਲੱਗ ਪਈਆਂ। ਜਿਹੜੇ ਲੋਕ ਵਿੱਚ ਬੈਠੇ ਸੀ ਉਹ ਡਰ ਗਏ, ਉੱਚੀ ਉੱਚੀ ਰੌਲਾ ਪਾਉਣ ਲੱਗ ਪਏ, ਕਈ ਰੋਣ ਲੱਗ ਪਏ ਵੀ ਅੱਜ ਨਹੀਂ ਬਚਦੇ, ਕਿਉਂਕਿ ਲਹਿਰਾਂ ਬਹੁਤ ਉੱਚੀ ਉੱਚੀ ਉੱਠ ਰਹੀਆਂ ਸਨ। ਬੇੜਾ ਕਦੇ ਸੱਜੇ ਜਾ ਰਿਹਾ ਸੀ, ਕਦੇ ਖੱਬੇ ਜਾ ਰਿਹਾ ਸੀ। ਸਾਰੇ ਲੋਕ ਉੱਚੀ ਉੱਚੀ ਰੋ ਰਹੇ ਸਨ, ਪਰ ਉਹਨਾਂ ਸਾਰਿਆਂ ਦੇ ਵਿੱਚ ਇੱਕ 14-15 ਸਾਲ ਦਾ ਬੱਚਾ ਬੈਠਾ ਸੀ, ਜਿਹੜਾ ਬਿਲਕੁਲ ਸ਼ਾਂਤ ਬੈਠਾ ਸੀ, ਚੁੱਪ ਬੈਠਾ ਸੀ, ਜਿਹੜਾ ਨਾ ਰੋ ਰਿਹਾ ਸੀ, ਨਾ ਖੜਾ ਹੋ ਰਿਹਾ ਸੀ, ਨਾ ਰੌਲਾ ਪਾ ਰਿਹਾ ਸੀ, ਨਾ ਚੀਕਾਂ ਮਾਰ ਰਿਹਾ ਸੀ। ਚਲੋ ਜੀ, ਥੋੜੇ ਟਾਈਮ ਬਾਅਦ ਲਹਿਰਾਂ ਸ਼ਾਂਤ ਹੋ ਗਈਆਂ, ਲੋਕ ਸ਼ਾਂਤ ਹੋ ਕੇ ਬਹਿ ਗਏ, ਬੇੜਾ ਕਿਨਾਰੇ ਲੱਗ ਗਿਆ, ਥੱਲੇ ਉਤਰੇ, ਮਲਾਹ ਵੀ ਉਤਰਿਆ। ਸਾਰੇ ਉਹ ਧੰਨਵਾਦ ਕਰਨ ਲੱਗੇ ਮਲਾਹ ਦਾ ਵੀ ਚਲੋ ਵਧੀਆ ਕੀਤਾ ਤੁਸੀਂ, ਕਿਨਾਰੇ ਲਾਤਾ। ਉਹ ਬੱਚਾ ਵੀ ਆ ਕੇ ਖੜਾ ਹੋ ਗਿਆ। ਸਾਰੇ ਲੋਕ ਉਹਦੇ ਆਲੇ ਦੁਆਲੇ ਖੜੇ ਹੋ ਗਏ। ਕਹਿੰਦੇ ਸਾਨੂੰ ਇੱਕ ਗੱਲ ਦੱਸ, ਤੈਨੂੰ ਡਰ ਨਹੀਂ ਲੱਗਿਆ ਬੇੜੇ 'ਚ ਬੈਠੇ ਨੂੰ? ਜਦੋਂ ਬੇੜਾ ਡੁੱਬਣ ਲੱਗਾ ਸੀ, ਲਹਿਰਾਂ ਉੱਠੀਆਂ, ਤੂਫਾਨ ਉੱਠਿਆ, ਬੇੜਾ ਡੁੱਬਣ ਕਿਨਾਰੇ ਸੀ, ਸਾਰੇ ਰੋ ਰਹੇ ਸੀ, ਸਾਰੇ ਚੀਕਾਂ ਮਾਰ ਰਹੇ ਸੀ, ਪਰ ਤੂੰ ਬਿਲਕੁਲ ਸ਼ਾਂਤ ਬੈਠਾ ਰਿਹਾ, ਤੂੰ ਨਹੀਂ ਰੋਇਆ, ਤੂੰ ਨਹੀਂ ਕੁਰਲਾਇਆ, ਕਿਉਂ? ਇਹਦੇ ਪਿੱਛੇ ਕਾਰਨ ਕੀ ਸੀ? ਤੇ ਉਸ ਬੱਚੇ ਨੇ ਜਿਹੜਾ ਜਵਾਬ ਦਿੱਤਾ ਨਾ, ਉਹ ਜਵਾਬ ਸਾਡੀ ਜ਼ਿੰਦਗੀ ਬਦਲ ਸਕਦਾ ਹੈ। ਉਹ ਜਵਾਬ ਸਾਡੇ ਜੀਵਨ ਵਿੱਚ ਵਿਸ਼ਵਾਸ ਲਿਆ ਸਕਦਾ ਹੈ। ਉਹ ਜਵਾਬ ਸਾਡੀਆਂ ਚਿੰਤਾਵਾਂ ਖਤਮ ਕਰ ਸਕਦਾ ਹੈ। ਉਹ ਜਵਾਬ ਸਾਨੂੰ ਹੁਕਮ 'ਚ ਰਹਿਣਾ ਸਿਖਾ ਸਕਦਾ ਹੈ। ਬੱਚੇ ਨੇ ਜਵਾਬ ਦਿੱਤਾ ਸੀ, ਕਹਿਣ ਲੱਗੇ ਤੁਸੀਂ ਇਸ ਕਰਕੇ ਡਰ ਗਏ ਕਿਉਂਕਿ ਤੁਹਾਡਾ ਮਲਾਹ ਦੇ ਉੱਤੇ ਭਰੋਸਾ ਨਹੀਂ ਸੀ। ਮਲਾਹ ਨੇ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਲਹਿਰਾਂ ਉੱਠਣਗੀਆਂ, ਤੂਫਾਨ ਆਏਗਾ, ਬੇੜਾ ਡੁੱਬਣ ਕਿਨਾਰੇ ਜਾਏਗਾ, ਰੋਇਓ ਨਾ, ਕੁਰਲਾਇਓ ਨਾ, ਡਰਿਓ ਨਾ, ਪਰ ਤੁਸੀਂ ਡਰ ਗਏ ਕਿਉਂਕਿ ਤੁਹਾਡਾ ਵਿਸ਼ਵਾਸ ਨਹੀਂ ਸੀ। ਇਹ ਜਿਹੜਾ ਮਲਾਹ ਹੈ ਨਾ, ਇਹ ਮੇਰਾ ਪਿਤਾ ਹੈ ਤੇ ਮੈਂ ਆਪਣੇ ਪਿਤਾ ਨੂੰ ਜਾਣਦਾ। ਇਹ ਕਈ ਸਾਲਾਂ ਤੋਂ ਇਸ ਸਮੁੰਦਰ ਦੇ ਵਿੱਚ ਬੇੜਾ ਚਲਾ ਰਿਹਾ ਹੈ ਔਰ ਮੈਨੂੰ ਆਪਣੇ ਪਿਤਾ ਤੇ ਭਰੋਸਾ ਸੀ ਵੀ ਇਹਨੇ ਪਹਿਲਾਂ ਵੀ 100 ਵਾਰੀ ਇਹ ਬੇੜਾ ਕਿਨਾਰੇ ਤੇ ਲਾਇਆ ਤੇ ਅੱਜ ਵੀ ਕਿਨਾਰੇ ਤੇ ਲਾਏਗਾ। ਇਸ ਕਰਕੇ ਮੈਂ ਰੋਇਆ ਨਹੀਂ। ਤੇ ਜਿਨ੍ਹਾਂ ਦਾ ਗੁਰੂ ਪਿਤਾ ਤੇ ਵਿਸ਼ਵਾਸ ਹੁੰਦਾ ਹੈ, ਉਹ ਕਦੇ ਦੁੱਖਾਂ 'ਚ ਰੋਂਦੇ ਨਹੀਂ, ਉਹ ਮੁਸ਼ਕਲਾਂ ਵੇਖ ਕੇ ਘਬਰਾਉਂਦੇ ਨਹੀਂ, ਕਿਉਂਕਿ ਉਹਨਾਂ ਦੇ ਅੰਦਰ ਵਿਸ਼ਵਾਸ ਬਣਿਆ ਰਹਿੰਦਾ ਹੈ ਕਿ ਮੇਰਾ ਗੁਰੂ ਮੇਰਾ ਬੇੜਾ ਜ਼ਰੂਰ ਕਿਨਾਰੇ ਲਾਏਗਾ।
ਇਹ ਮੇਰੇ ਕਰਕੇ ਕਿਨਾਰੇ ਨਹੀਂ ਲੱਗਣਾ, ਇਹ ਉਹਦੀ ਬਖਸ਼ਿਸ਼ ਨਾਲ ਲੱਗਣਾ ਹੈ। ਇਹ ਉਹੀ ਗੁਰੂ ਹੈ ਜਿਨਨੇ ਮੱਖਣ ਸ਼ਾਹ ਦਾ ਬੇੜਾ ਡੁੱਬਦਾ ਕਿਨਾਰੇ ਲਾਤਾ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਭਾਈ ਮੱਖਣ ਸ਼ਾਹ ਦਾ ਬੇੜਾ ਲਾਇਆ ਸੀ ਨਾ ਕਿਨਾਰੇ ਤੇ ਜਦੋਂ ਡੁੱਬ ਰਿਹਾ ਸੀ। ਸੋ ਜੇ ਤੁਹਾਡਾ ਵਿਸ਼ਵਾਸ ਹੈ ਤੇ ਬੇੜਾ ਕਿਨਾਰੇ ਲੱਗੇਗਾ, ਪਰ ਭਰੋਸਾ ਬਣਾ ਕੇ ਰੱਖਣਾ ਚਾਹੀਦਾ, ਵਿਸ਼ਵਾਸ ਬਣਾ ਕੇ ਰੱਖਣਾ ਚਾਹੀਦਾ, ਮਨ ਨੂੰ ਕਦੇ ਵੀ ਡੋਲਣ ਨਹੀਂ ਦੇਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਵਿਸ਼ਵਾਸ ਰੱਖੋ, ਗੁਰਬਾਣੀ ਤੇ ਨਾਲ ਜੁੜੋ, ਗੁਰਬਾਣੀ ਪੜ੍ਹੋ, ਗੁਰਬਾਣੀ ਵਿਚਾਰੋ। ਗੁਰਬਾਣੀ ਸਾਡਾ ਜੀਵਨ ਬਦਲ ਸਕਦੀ ਹੈ, ਸਾਡੇ ਲਈ ਸਭ ਕੁਝ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ। ਬਹੁਤ ਬਹੁਤ ਧੰਨਵਾਦ ਆਪ ਸਮੂਹ ਸਾਧ ਸੰਗਤ ਦਾ, ਬੜੇ ਪਿਆਰ ਸਤਿਕਾਰ ਨਾਲ ਆਪ ਜੀ ਨੇ ਬਹਿ ਕੇ ਸਰਵਣ ਕੀਤਾ। ਇੰਨੀਆਂ ਕੁ ਬੇਨਤੀਆਂ ਦਾਸ ਵੱਲੋਂ ਪ੍ਰਵਾਨ ਕਰਿਓ। ਫਤਿਹ ਵਿੱਚ ਸਾਂਝ ਪਾਓ, ਸਾਰੇ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।